ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਸੀਂ ਜਾਣਦੇ ਹੋ ਤੇ ਬਹੁਤ ਟਾਈਮ ਤੋਂ ਆਪਾਂ ਨੂੰ ਇੰਤਜ਼ਾਰ ਵੀ ਸੀ ਤੇ ਆਪਾਂ ਅੱਜ ਪਹੁੰਚ ਚੁੱਕੇ ਹਾਂ ਨਿਊ ਦਿੱਲੀ ਸਵੀਟਸ ਐਂਡ ਸਨੈਕਸ, ਕਿਉਂਕਿ ਇੱਥੇ ਹੁਣ ਜਾਰੀ ਹੈ ਗ੍ਰੈਂਡ ਓਪਨਿੰਗ। ਬਹੁਤ ਦਿਨਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿਊਜ਼ ਆਪਣੇ ਵਿਊਅਰਸ ਤੱਕ ਪਹੁੰਚ ਰਹੀ ਸੀ ਕਿ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਆਰਟੀਸ਼ੀਆ ਵਿੱਚ ਗ੍ਰੈਂਡ ਓਪਨਿੰਗ ਹੋਣ ਜਾ ਰਹੀ ਹੈ ਤੇ ਅੱਜ ਆਪਾਂ ਪਹੁੰਚੇ ਹਾਂ 20 ਦਸੰਬਰ ਵਾਲੇ ਦਿਨ ਗ੍ਰੈਂਡ ਓਪਨਿੰਗ ਲਈ। ਇੱਕ ਬਹੁਤ ਖਾਸ ਦਿਨ ਹੋਣ ਵਾਲਾ ਹੈ ਕਿਉਂਕਿ ਇੱਥੇ ਪਹੁੰਚ ਰਹੇ ਨੇ ਮੈਂਬਰ ਆਫ ਕਾਉਂਸਲ ਆਫ ਸਿਟੀ ਆਫ ਆਰਟੀਸ਼ੀਆ ਐਂਡ ਉਸੇ ਨਾਲ ਹੀ ਇੱਥੇ ਦੇ ਮੇਅਰ ਤੇ ਇੱਥੇ ਦੇ ਸ਼ੈਰਿਫ ਮੈਂਬਰ ਤੇ ਬਹੁਤ ਸਾਰੇ ਕਸਟਮਰਸ। ਸੋ ਇਹੀ ਗਰਮਜੋਸ਼ੀ ਲੋਕਾਂ ਵਿੱਚ ਬਣੀ ਹੋਈ ਹੈ। ਸਾਰੇ ਵਿਊਅਰਸ ਦਾ ਇਹ ਗੱਲ ਕਹਿਣਾ ਆ ਕਿ ਹਾਂ, ਸਾਡੇ ਲਈ ਇੱਕ ਬਹੁਤ ਐਕਸਾਈਟਿੰਗ ਨਿਊਜ਼ ਹੈ ਕਿਉਂਕਿ ਇੰਡੀਅਨ ਕੁਜ਼ੀਨ ਦਾ ਇੱਕ ਨਵਾਂ ਡੋਰ ਹੋਰ ਓਪਨ ਹੋ ਚੁੱਕਾ ਹੈ ਆਰਟੀਸ਼ੀਆ ਵਿੱਚ ਤੇ ਇੱਥੇ ਤੁਹਾਨੂੰ ਮਿਲਣ ਜਾ ਰਿਹਾ ਹੈ ਬਹੁਤ ਸਾਰੇ ਸਨੈਕਸ, ਮੇਨ ਕੋਰਸ ਤੇ ਬਫੇਸ। ਤੋਂ ਇੱਕ ਬਹੁਤ ਐਕਸਾਈਟਿੰਗ ਜੀ ਨਿਊਜ਼ ਹੈ ਇੰਡੀਅਨ ਕਮਿਊਨਿਟੀ ਕਿਉਂਕਿ ਆਰਟੀਸ਼ੀਆ ਵਿੱਚ ਰਹਿੰਦੀ ਆ ਤੇ ਆਰਟੀਸ਼ੀਆ ਦੇ ਰਹਿਣ ਵਾਲਿਆਂ ਲਈ ਤੇ ਲਾਸ ਐਂਜਲਸ ਤੇ ਬਾਕੀ ਵਸਨੀਕਾਂ ਲਈ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੰਡੀਅਨ ਫੂਡ ਲਈ ਇੱਕ ਬਹੁਤ ਬਿਹਤਰੀਨ ਜਗ੍ਹਾ ਤੁਹਾਨੂੰ ਮਿਲਣ ਵਾਲੀ ਹੈ। ਆਓ ਆਪਾਂ ਦੇਖਦੇ ਹਾਂ ਅੱਜ ਦੀਆਂ ਕੁਝ ਝਲਕੀਆਂ ਤੇ ਕਿੱਦਾਂ ਹੋਸਟ ਕੀਤਾ ਜਾ ਰਿਹਾ ਹੈ ਗ੍ਰੈਂਡ ਓਪਨਿੰਗ ਆਫ ਨਿਊ ਦਿੱਲੀ ਸਵੀਟਸ ਐਂਡ ਸਨੈਕਸ।
First of all, thank you for all of you guys to be here to support us. And now I would like to introduce Chamber of Commerce, so they can come over and introduce themselves to everyone. Please. Special day. Okay, grand opening of our new member of Artesia Chamber of Commerce. And this is what we do when we have somebody new in the business, new in the organization. So today is the grand opening of New Delhi Sweet and Snacks. All right, let's give a big hand. Something like Christmas. It's already Christmas. It's beginning to look like Christmas. Okay, everybody, welcome. Welcome to the grand opening of New Delhi Sweets and Snacks, owned and operated by Manny Kaur. Great. So owned and operated by Manny and Sandy, and a new Artesia Chamber of Commerce member. Let's give him a big hand again. We're delighted to have you here and to really appreciate you joining us to celebrate to this special occasion. Okay, my name is Rene Ramos. I'm one of the vice president of the Chamber of Commerce. Okay, I represent Porcelain Mortuary and Memorial Parks of Southern California, based on Cyprus. Just to give you an idea what ACC is, or American Artesia Chamber of Commerce. Artesia Chamber of Commerce is here to help you promote your business and be successful with the full support of the city of Artesia, particularly the city council. Okay, please allow me to introduce everybody in the Artesia Chamber of Commerce. First of all, I'd like to take this opportunity to introduce the Artesia City Council, headed by Mayor Rene Trevino. I don't know if Mayor Pro Tem Elisa Ramoso is here. Yeah. No, she's not. Not here. Okay, Council Member Sil Ahir. Monica Manalo. And Arita. We also hear Manny Marks Noble from the Office of District Director for State Senator Tony Strickland. And now to introduce the Artesia Chamber board members. Our president, Bina Patel, would like to extend her best wishes to you. She's out of state spending some time with family for Christmas. But definitely she'll be back and provide a lot of support when we get this thing going. Okay. The secretary, Tony, is not here also because he's with her mother at Arizona. But they'll all be back. Our treasurer, Ricardo, I didn't see Ricardo here yet. City Representative Abel Abalos. No. The board of directors, Rohini Bini, a former past president. PK, Yoko Patel, Denise, Veronica. There we go. Okay, Parimal, Martin. Did I miss anything? I think this is the ACC 2006 Board of Directors member. We'd like to call the elected officials and city representative headed by Mayor Trevino. Former Ali Tan, Mayor Pro Tem Melissa Ramoso is not here. May we call the owner, Sandy Amandi, to receive a certificate from our city of Artesia. Good afternoon. How's everyone today? Come on now. How's everyone doing today? I'm excited. Good. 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 Come on now. How's everyone doing today?
My name is Rene Trevino. I'm the mayor for the city of Artesia. And as it was previously said, I want to introduce my council colleagues, Councilmember Ali Taj and Councilmember Zia Lahir. So the city of Artesia, as all of you know, is a very small city, very unique, very diversified city. But here on Pioneer Boulevard, we have a very strong presence, not just in the region, but throughout the country. This is known as Little India. And I have always said, I've always embraced the name Little India from the very first day that I got on the city council. And we are excited that another business today is opening here in the heart of Artesia. And we are pleased to present a certificate. In our city, we have just over 1,021 businesses that thrive in retail, industrial, light industrial, providing services and goods to our neighboring cities throughout the country, and most of all to our residents here. But today it is about celebrating the New Delhi Sweets and Snack Shop. So on behalf of the City Council, the 18,000 residents in the city, we want to congratulate the New Delhi Sweets and Snack Shop on its grand opening. We are pleased to welcome your business to our community and appreciate the flavors and culture you bring to our city. We sincerely wish you continued success and many prosperous years here in Artesia. So congratulations. Thank you, thank you. Thank you, sir. Thank you. Thank you, my friend. May we call on the representative of Tony's certificate? Hello everyone, my name is Maddie Marks-Noble. I'm here on behalf of Senator Tony Strickland's office. And on behalf of the Senator, congratulations. As far as I'm concerned, there's never too many restaurants in our district, so we're very happy to be getting another great restaurant in Little India. And Senate, thank you for choosing Senate District 36 and the City of Artesia to have your business. Congratulations again. Thank you so much. May we call on Miss Artesia? Congratulations and welcome to the beautiful city of Artesia and Chup Chup Banaya. Thank you so much. Thank you. Thank you so much. Thank you, Mary and Sunny. We are congratulating. We have also the certificate for State Assembly Woman Sharon Silva. Hello everyone. Hello. Without you, we're not safe. So nice to meet you. Without you, there's no business. So thank you guys. Thank you. So on behalf of Artesia Chamber, again, congratulate the owners. It's successful and we have very congratulate. Thank you, Shubhika. Okay, so now we are gonna pass out the certificates, and I would like to call first our mayor, Rene Trevino. Okay, now I would like to welcome Mayor Ali Sajid. Beautiful. As you celebrate. Next, I would like to invite Chamber of Commerce. Last but not least, Sheriff Department of Artesia. Good evening, everyone. Thank you so much for being here today to celebrate
the special moment with us. Your presence means a lot. Opening New Delhi Sweet and Snacks has been a dream with the hard work and faith and the support of our community. Our goal is simple: to serve fresh, authentic Indian food and traditional sweets, and with the warmth and honesty. We would like to sincerely thank you, requested like Mr. Rene Triveni, thank you so much, Mr. Ali Sajid, member of Chamber of Commerce and our sheriff departments. Thank you so much, your support and engagement of small business. And we are very, very grateful to our parents. I know they are not here. My in-laws, they are in India, and my parents, they are in Canada. We miss them. They can't make it, but they're like, we are zero without them. They are like big support to us. Whatever we are today is their big, big blessings. And we are especially very grateful, thankful to Mr. Joe Sanghu and his family for great support, especially my brother, Mr. Ron Sanghu. Without him, every single moment he is with us, like our hard time, he always support us. God bless you guys. There's big, big support. Our friend and all you guys who are here to support, thank you so much for your big support. We look forward to serving you and becoming a place you can always feel like at home. Thank you so much from the bottom of our heart. Thank you. And I want to introduce my team. Without them, we are zero. Our chef, Kishan Kumar. Our Tandooriya chef, Mr. Daljit Singh. Our helper, Harpreet. And above all that, we try to keep our restaurant neat and clean. Our team members, Olga, Sadie, and Norma. Please come forward. They are our heroes. They support us a lot. Thank you so much. God bless you guys. And thank you all of you. God bless you guys too. We are so happy. Like, it's our big dream, but thank you so much. Thank you to our parents and thank you to you guys. God bless you guys. Thank you. You ready? Yeah, I'm gonna get it. I got it. Thank you so much. All right, we're good. Everyone here? Hands on here, all three of us. All right, we'll get a picture first. Let's cheat first, yeah. Yes. Big smiles. Everybody say cheers! Are we ready? 1, 2, and 3. All right, here we go. 1, 2, 3. Thank you. Congratulations. Thank you. All right. Congratulations, guys. I'll get on the side a little bit. We good? Here we go. 1, 2, 3. Awesome. Okay. Hello everyone, so today we are here at New Delhi Sweets and Snacks for the grand opening, and I'm here with member of Council of City of Artesia, and I wanted to have some conversation with her and ask about how this business and about what impact does such kind of businesses make on city. So let's have a talk. So Zeel, could you please introduce yourself to the viewers? Yes. First of all, Sariyana Sasrikal, Namaste. Mera naam Zeel hai. I am a recent elect from the city of Artesia as a council member, and yeah, my mayor earlier, Mr. Trevino, he just said, you know, this is called Little India. Pioneer Boulevard is known as Little India. Even if you type it on Google, that's what it shows as, even if it's not officially recognized. So अच्छा लगा कि लिटिल इंडिया के बीच में न्यू दिल्ली का आना ज़रूरी था. अब कंप्लीट लग रहा है. बस हम
कैसे as city officials, as city residents, how can we help and promote this restaurant so that it consistently generates enough customers, so that it builds its identity, ताकि कभी भी हो तो न्यू दिल्ली का नाम आ जाए, न्यू दिल्ली स्वीट्स एंड स्नैक्स में चलो चखना हो जाए, केटरिंग हो जाए, exactly. और मज़े करने की स्पॉट है। आप देख सकते हो पूरा वाइब इंडिया जैसा लग रहा है आज भी और हमेशा लगे, बस वही हम चाहते हैं। So yeah, we love businesses that identify with the street, and we love businesses that bring culture, bring family, and just unite us all under one amazing homeland that we all come from. Thank you very much, Seal, and I really appreciate. Thank you. And I wish we keep on seeing each other on next few events. Thank you for your presence. Congratulations to you as well. Thank you very much, Seal. Smart है लड़का। Bye. ਬਾਏ ਬਾਏ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂਡ ਜਿੱਦਾਂ ਕਿ ਤੁਸੀਂ ਜਾਣਦੇ ਹੋ ਆਪਾਂ ਅੱਜ ਪਹੁੰਚੇ ਹਾਂ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਦੀ ਗ੍ਰੈਂਡ ਓਪਨਿੰਗ ਤੇ। ਸੋ ਜਿੱਦਾਂ ਕਿ ਇੱਕ ਸਪੀਚ ਵੇਲੇ ਦੱਸਿਆ ਜਾ ਰਿਹਾ ਸੀਗਾ, ਸੈਂਡੀ ਦੀਦੀ ਤੇ ਮੈਨੀ ਭਾਜੀ ਵੱਲੋਂ ਜਦੋਂ ਕਿ ਗ੍ਰੈਂਡ ਓਪਨਿੰਗ ਹੋਈ ਇਸ ਰੈਸਟੋਰੈਂਟ ਦੀ, ਉਹਦੇ ਪਿੱਛੇ ਦੋ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਤਾਂ ਮੈਂ ਉਹਨਾਂ ਦੇ ਨਾਲ ਹੈ। ਮੇਰੇ ਨਾਲ ਨੇ ਜੋ ਸੰਧੂ ਭਾਜੀ ਤੇ ਭਾਜੀ ਤੁਸੀਂ ਰੌਣ ਸੰਧੂ ਭਾਜੀ। ਸੋ ਭਾਜੀ ਮੈਂ ਤੁਹਾਡੇ ਨਾਲ ਥੋੜੀ ਗੱਲਬਾਤ ਕਰਨਾ ਚਾਹੂੰਗਾ ਕਿਉਂਕਿ ਆਪਾਂ ਜੁੜ ਰਹੇ ਹਾਂ ਇੰਡੀਆ ਬੈਠੇ ਦਰਸ਼ਕਾਂ ਨਾਲ ਵੀ। ਸੋ ਮੈਂ ਜਾਣਨਾ ਚਾਹੂੰਗਾ ਕਿ ਤੁਸੀਂ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਇੱਕ ਚੇਨ ਤੋਂ ਦੂਜੀ ਚੇਨ, ਜਦੋਂ ਆਪਾਂ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਦੀ ਲੈ ਕੇ ਆ ਰਹੇ ਹਾਂ, ਕਿੱਦਾਂ ਲੱਗ ਰਿਹਾ ਤੁਹਾਨੂੰ? बहुत बढ़िया रेस्टोरेंट इंडस्ट्री 35 साल हो गए। ਸੋ ਕੀ ਇਰਾਦਾ ਅਗਲਾ ਕੀ ਪਲਾਨ ਆਪਾਂ ਕੀ ਲੈ ਕੇ ਆ ਰਹੇ ਹਾਂ ਹੋਰ? एक तो authentic Indian food, and secondly with a little twist. We do have a restaurant from a long time, and it's been growing so big in Pasadena, and we decided to have another one which is in the center of our community. The center of our community, yes. And our community will be very happy Yes. to come here and Yes. So ਮੈਂ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਦੱਸਣਾ ਚਾਹੂੰਗਾ ਕਿ ਨਿਊ ਦਿੱਲੀ ਦੀ ਇੱਕ ਹੋਰ ਬ੍ਰਾਂਚ ਪੈਸਾਡੀਨਾ ਵਿੱਚ ਵੀ ਹੈ। ਸੋ ਦਿਸ ਇਜ਼ ਦ ਸੈਕੰਡ ਬ੍ਰਾਂਚ, ਐਂਡ ਇਹ ਬ੍ਰਾਂਚ ਨੂੰ ਇਨੀਸ਼ੀਏਟ ਕਰ ਰਹੇ ਨੇ ਆਪਣੇ ਸੈਂਡੀ ਦੀਦੀ ਤੇ ਮੈਨੀ ਭਾਜੀ। ਸੋ ਇਸ ਦੇ ਨਾਲ ਹੀ ਮੈਂ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਇਸ ਰੈਸਟੋਰੈਂਟ ਦੀ ਇਹ ਸਪੈਸ਼ਲਿਟੀ ਇਹ ਹੈ ਕਿ ਪੈਸਾਡੀਨਾ ਵਿੱਚ ਇਹ ਚੇਨ 35 ਸਾਲ ਤੋਂ ਚੱਲਦੀ ਆ ਰਹੀ ਹੈ। ਸੋ ਜੋ LA ਦੇ ਪੁਰਾਣੇ ਵਸਨੀਕ ਨੇ ਉਹਨਾਂ ਨੂੰ ਡੈਫੀਨੇਟਲੀ ਪਤਾ ਹੋਏਗਾ ਕਿ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਬਹੁਤ ਪੁਰਾਣੀ ਇੱਕ ਚੇਨ ਆ, ਤੇ ਉਹੀ ਟੇਸਟ ਨੂੰ ਬਰਕਰਾਰ ਰੱਖਦੇ ਹੋਏ ਇੱਕ ਸੁਪਨਾ ਪੂਰਾ ਕਰਦੇ ਹੋਏ ਰੋ ਭਾਜੀ ਤੇ ਜੋ ਭਾਜੀ ਉਹਨਾਂ ਦਾ ਕਹਿਣਾ ਹੈ ਕਿ ਆਪਾਂ ਇਸ ਲੈਗੇਸੀ ਨੂੰ ਬਰਕਰਾਰ ਰੱਖਾਂਗੇ। ਐਂਡ ਮੈਂ ਚਾਹੁੰਦਾ ਕਿ ਦਰਸ਼ਕ ਸਾਰੇ ਹਮੇਸ਼ਾ ਆਪਣੇ ਨਾਲ ਜੁੜੇ ਰਹਿਣ। ਸੋ ਇੱਕ ਵਾਰੀ ਦਰਸ਼ਕਾਂ ਲਈ ਕੋਈ ਮੈਸੇਜ ਦੇਣਾ ਚਾਹੋਗੇ ਕਿ ਇੱਥੇ ਪਹੁੰਚਣ ਤੇ ਆਪਣਾ ਟੇਸਟ ਕਰਨ? Please come and visit. we would appreciate all the whole community of this city, Artesia, and we're going to provide best food that can be provided in our community. Thank you very much. So Ron ਭਾਜੀ, ਜੋ ਭਾਜੀ, thank you very much, and I appreciate ਤੁਸੀਂ ਆਪਣਾ ਗੁੱਡ ਵਰਕ ਔਨ ਰੱਖੋ, ਐਂਡ ਆਪਾਂ ਕਸਟਮਰਸ ਲਈ ਹੋਰ ਚੀਜ਼ਾਂ ਲੈ ਕੇ ਆਉਂਦੇ ਰਹੀਏ। ਥੈਂਕ ਯੂ ਵੈਰੀ ਮਚ। ਥੈਂਕ ਯੂ ਗਾਇਸ। Thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸਾਡੇ ਨਾਲ ਜੁੜ ਚੁੱਕੇ ਨੇ ਸਿਟੀ ਆਫ ਆਰਟੀਸ਼ੀਆ ਦੇ ਫਾਰਮਰ ਮੇਅਰ ਤੇ ਕਰੰਟ ਮੈਂਬਰ ਆਫ ਕਾਉਂਸਲ। ਸੋ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਮੇਰੇ ਨਾਲ ਨੇ ਅਲੀ ਤਾਜ ਜੀ। ਅਲੀ ਜੀ 12 ਲੈਂਗੁਏਜਸ ਜਾਣਦੇ ਨੇ ਵੈਸੇ, ਬਟ ਮੈਂ ਪ੍ਰੈਫਰ ਕਰੂੰਗਾ ਪੰਜਾਬੀ ਵਿੱਚ ਗੱਲ ਕਰਨ। ਅਲੀ ਜੀ ਆਪਣੇ ਆਪ ਨੂੰ ਇੰਟਰੋਡਿਊਸ ਕਰੋਗੇ ਪਲੀਜ਼? जी सत श्री अकाल एवरीवन, एंड इट्स सच अ प्लेजर एंड ऑनर टू बी हियर। बड़ा अच्छा लग रहा है, सारी पंजाबी कम्युनिटी सारे लोग आए हैं। मेरा नाम अली, फर्स्ट टाइम लास्ट टाइम ताज है। आई जस्ट रिसेंटली सर्व्ड एज मेयर, नाउ सिटी एज अ काउंसिल मेंबर। थैंक यू सो मच फॉर डूइंग दिस। बड़ा अच्छा लग रहा है, सारे लोग आए हैं। इट्स ओपनिंग सेरेमनी एंड ओपनिंग रिबन कटिंग एक्चुअली टुडे। यस। सो अली जी ਤੁਸੀਂ ਕਾਉਂਸਲ ਮੈਂਬਰ ਹੋ, ਸੋ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਇਸ ਤਰ੍ਹਾਂ ਦੇ ਬਿਜ਼ਨਸ ਆਰਟੀਸ਼ੀਆ ਵਿੱਚ ਸਿਟੀ ਨੂੰ ਗਰੋ ਕਰਨ ਲਈ ਕਿੱਦਾਂ ਹੈਲਪ ਕਰਦੇ ਨੇ? ਵੈਰੀ ਹੈਲਪਫੁਲ। ਸਾਨੂੰ ਚਾਹੀਦੇ ਨੇ ਇਸ ਤਰ੍ਹਾਂ ਦੇ ਬਿਜ਼ਨਸ, ਔਰ ਮੈਨੀ ਬਿਜ਼ਨਸਿਸ, ਔਰ ਖਾਸ ਤੌਰ ਤੇ ਇਹ ਬਿਜ਼ਨਸ ਦਿਸ ਬ੍ਰਿੰਗਸ ਟ੍ਰੈਫਿਕ, ਫੁੱਟ ਟ੍ਰੈਫਿਕ ਸਪੈਸ਼ਲੀ। ਐਜ਼ ਯੂ ਨੋ ਦਿਸ ਇਜ਼ ਦ ਹਾਰਟ ਆਫ ਆਰ ਗ੍ਰੇਟ ਸਿਟੀ ਆਫ ਆਰਟੀਸ਼ੀਆ, ਪਾਇਨੀਅਰ ਬੁਲੇਵਾਰਡ। ਦੇਖ ਰਹੇ ਹੋ ਤੁਸੀਂ ਸਾਰੇ ਲੋਕ ਆਏ ਨੇ, ਔਰ ਇਹ ਬੜਾ ਇੱਕ ਸਪੌਟ ਇਸ ਤਰ੍ਹਾਂ ਦਾ ਬਿਲਕੁਲ ਸੈਂਟਰਲ ਸਪੌਟ ਹੈਗਾ, ਅਤੇ ਸਾਨੂੰ ਚਾਹੀਦੇ ਨੇ ਇਸ ਤਰ੍ਹਾਂ ਦੇ ਬਿਜ਼ਨਸ ਆਏ ਤਾਂ ਕਿ ਉਸ ਨੂੰ ਸਾਨੂੰ
revenue ਮਿਲਦਾ ਸਿਟੀ ਨੂੰ, revenue ਮਿਲਦੇ ਨਾਲ you know that's how the growth is. So we appreciate it. ਅਰੀ ਜੀ, ਮੈਂ ਇੱਕ ਹੋਰ ਕੁਐਸਚਨ ਪੁੱਛਣਾ ਚਾਹੂੰਗਾ ਜੋ ਕਿ ਦਰਸ਼ਕ ਬਹੁਤ ਉਤਸੁਕ ਨੇ ਜਾਣਨ ਲਈ। ਇਸ ਤਰ੍ਹਾਂ ਦੇ ਬਿਜ਼ਨੈਸਿਸ, ਛੋਟੇ ਬਿਜ਼ਨੈਸਿਸ ਨੂੰ ਸਪੋਰਟ ਕਰਨ ਲਈ ਸਿਟੀ ਕਿੱਦਾਂ ਹੈਲਪ ਕਰ ਰਹੀ ਹੈ? ਦੇਖੋ ਜੀ, city is very very excited to bring all these small businesses to our city and also to the region because they bring revenue, they bring a lot of things that we need, especially small business to thrive. So city really helps in so many ways. Licensing बड़ी छेती हो जाती है, over the counter हो जाती है, permitting बड़ी छेती हो जाती है, जिसमें one window operation है सारा city ऐसा बड़ा नहीं है लेकिन it is a medium sized city. So all those things are done very very quickly. और उससे सारे ਜਿਹੜੇ businesses ने they thrive, they're able to open really quickly. So मैं ਦੱਸਣਾ ਚਾਹਾਂਗਾ ਦਰਸ਼ਕਾਂ ਨੂੰ ਕਿ ਇਸ ਸਿਟੀ ਦੀ ਬਹੁਤ ਵੱਡੀ ਖਾਸੀਅਤ ਹੈ ਕਿ ਇਸ ਸਿਟੀ ਦੇ ਕਾਉਂਸਲ ਵਿੱਚ ਆਪਣੀ ਕਮਿਊਨਿਟੀ ਦੇ ਬਹੁਤ ਸਾਰੇ ਮੈਂਬਰਸ ਨੇ ਜੋ ਕਿ ਆਪਣੀ ਕਮਿਊਨਿਟੀ ਦੇ ਮੈਂਬਰਸ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਨੇ। ਸੋ ਕਿ ਤੁਸੀਂ ਦੇਖੋਗੇ ਜਿੱਦਾਂ ਕਿ ਉਹਨਾਂ ਨੇ ਦੱਸਿਆ ਕਿ ਸਿਟੀ ਦੀ ਲਾਇਸੈਂਸਿੰਗ ਬਹੁਤ ਫਾਸਟਰ ਆਉਂਦੀ ਹੈ, ਓਵਰ ਦਾ ਕਾਊਂਟਰ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਸਿਟੀ ਆਪਣੇ ਹੀ ਲੋਕਾਂ ਨੂੰ ਹੈਲਪ ਕਰਨ ਲਈ ਹਮੇਸ਼ਾ ਤਿਆਰ ਹੈ। ਸੋ ਇਸ ਦੇ ਨਾਲ ਹੀ ਮੈਂ ਅਲੀ ਜੀ ਨੂੰ ਪੁੱਛਣਾ ਚਾਹਾਂਗਾ ਕਿ ਇੱਕ ਲਾਸਟ ਮੈਸੇਜ ਸੀ ਆਫ ਮੈਸੇਜ ਤੁਸੀਂ ਦੇਣਾ ਚਾਹੋਗੇ ਆਪਣੇ ਵਿਊਅਰਸ ਨੂੰ ਪਲੀਜ਼? ਹਾਂਜੀ ਬਿਲਕੁਲ ਜੀ, ਮੈਂ ਸਭ ਨੂੰ ਕਹਾਂਗਾ ਆਰਟੀਜਾ ਨੂੰ ਚੂਜ਼ ਕਰਨ ਟੂ ਡੂ ਦ ਬਿਜ਼ਨਸ। ਅਸੀਂ ਸਭ ਨੂੰ ਵੈਲਕਮ ਕਰਨੇ ਆ, ਸਭ ਨੂੰ ਜਿਸ ਨੂੰ ਕਹਿੰਦੇ ਆ ਜੀ ਆਇਆਂ ਨੂੰ ਕਹਿੰਦੇ ਆ। ਔਰ ਆਰਟੀਜਾ ਇਜ਼ ਅ ਪਲੇਸ ਵੇਅਰ ਆਰ ਕਮਿਊਨਿਟੀ ਰੀਅਲੀ ਥਰਾਈਵ, ਸਪੈਸ਼ਲੀ ਬਿਜ਼ਨਸ ਕਮਿਊਨਿਟੀ ਜਿਹੜੀ ਹੈ ਉਹ ਥਰਾਈਵ ਕਰਦੀ ਹੈ। ਚਾਹੇ ਜੁਐਲਰੀ ਸਟੋਰ ਹੈਗਾ, ਚਾਹੇ ਉਹ ਬੁਟੀਕ ਹੈਗੀ ਹੈ, ਚਾਹੇ ਰੈਸਟੋਰੈਂਟ ਹੈਗਾ, ਚਾਹੇ ਸਨੈਕ ਸਟੋਰ ਹੈਗਾ, ਲਾਈਕ ਦਿਸ। ਸਾਡੀ ਹੈਰੀਟੇਜ ਜਿਹੜੀ ਹੈ ਇਸੇ ਤਰ੍ਹਾਂ ਅੱਗੇ ਜਾਏਗੀ ਕਿ ਅਸੀਂ ਜਦੋਂ ਆਪਣੇ ਬਿਜ਼ਨਸਿਸ ਨੂੰ ਵਧਾਵਾਂਗੇ ਇੱਥੇ ਔਰ ਆਪਣੀ ਕਮਿਊਨਿਟੀ ਨੂੰ ਬੁਲਾਵਾਂਗੇ, ਸਾਡੀ ਕਮਿਊਨਿਟੀ ਜਿਹੜੀ ਹੈ ਇਜ਼ ਸਪਰੈਡ ਆਊਟ ਆਲ ਅਕ੍ਰੋਸ LA ਮੈਟਰੋ। ਲੇਕਿਨ ਜਦੋਂ ਅਸੀਂ ਵੀ ਕੀਪ ਔਨ ਇਨਕਰੇਜਿੰਗ ਆਰ ਬਿਜ਼ਨਸਿਸ, ਦੈਟਸ ਹਾਊ ਅੱਗੇ ਸਾਡੀ ਕਮਿਊਨਿਟੀ ਵੀ ਵਧੇਗੀ, ਸਾਡੀ ਜਨਰੇਸ਼ਨ ਵੀ ਵਧੇਗੀ, ਐਂਡ ਦੈਟਸ ਵਾਟ ਵੀ ਵਾਂਟ ਟੂ ਬ੍ਰਿੰਗ ਆਰ ਨਿਊ ਕਮਿਊਨਿਟੀ ਹੇਅਰ ਇਨ ਆਰਟੀਜਾ। ਐਗਜ਼ੈਕਟਲੀ। ਅਲੀ ਜੀ ਬਹੁਤ ਵਧੀਆ ਮੈਸੇਜ ਦਿੱਤਾ, ਇਸ ਨਾਲ ਹੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਾਡੇ ਨਾਲ ਜੁੜਨ ਲਈ। ਮੈਂ ਸ਼ੋਰ ਇਸ ਗੱਲ ਪਿੱਛੇ ਸ਼ੋਰਿਟੀ ਲੈਣਾ ਕਿ ਜੋ ਵਿਊਅਰਸ ਨੇ ਤੁਹਾਡੇ ਮੈਸੇਜ ਨਾਲ ਬਹੁਤ ਇੰਸਪਾਇਰ ਹੋਏ ਹੋਣਗੇ। ਥੈਂਕ ਯੂ ਥੈਂਕ ਯੂ ਵੈਰੀ ਮਚ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Hello, I hope you guys are doing well. तो आज आप कुछ कस्टमर्स ਨਾਲ ਗੱਲ ਕਰਕੇ another review ਲੈਣੇ ਆ। Okay, hello. ਤੁਹਾਡਾ ਨਾਮ? ਮੇਰਾ ਨਾਮ ਹੈਗਾ ਜੀ ਗਗਨ ਖਰੋੜ। Okay, ਤਾਂ ਤੁਸੀਂ ਇੱਥੇ ਨਾਲ ਤੁਹਾਡਾ ਕੀ ਯੂਜ਼? ਮੇਰਾ ਐਕਚੁਅਲੀ ਨਾਲ ਸਲੂਨ ਵੀ ਹੈਗਾ ਇਹਨਾਂ ਦੇ ਐਂਡ ਮੇਰੀਆਂ ਆਪਣੀ IT ਕੰਪਨੀਆਂ ਵੀ ਹੈਗੀਆਂ ਨੇ। Oh, that sounds good. ਤਾਂ ਕਿੰਨਾ ਟਾਈਮ ਹੋ ਗਿਆ ਤੁਸੀਂ ਇਹਨਾਂ ਨੂੰ ਜਾਣਦੇ ਹੋ? ਮੈਂ ਇਹਨਾਂ ਤੋਂ ਕਾਫੀ ਦੇਰ ਤੋਂ ਜਾਣਦਾ ਇਹਨਾਂ ਨੂੰ। ਮੈਂ ਐਕਚੁਅਲੀ ਜਦੋਂ ਇਹ ਬੰਨਾ ਸਟਾਰਟ ਹੋਇਆ ਸੀਗਾ ਤੇ ਸਾਡੇ ਕਾਫੀ ਅੱਛੇ ਰਿਲੇਸ਼ਨ ਇਹਨਾਂ ਦੇ ਨਾਲ। Okay, ਤਾਂ ਤੁਹਾਨੂੰ ਇਹਨਾਂ ਦਾ ਫੂਡ ਕਿੱਦਾਂ ਲੱਗਦਾ? One of the best food in Artesia actually। ਸਾਰੇ ਕਿਤੇ ਟਰਾਈ ਕੀਤਾ ਪਰ ਇਹਨਾਂ ਨੂੰ ਵੀ ਬੀਟ ਕਰਨਾ ਬਹੁਤ ਔਖਾ ਹੈ। ਬਹੁਤ ਵਧੀਆ ਫਲੇਵਰ ਹੈ ਇਹਨਾਂ ਦਾ, ਸਾਰਾ ਕੁਝ ਬਹੁਤ ਅੱਛਾ ਫੂਡ ਹੈ ਇਹਨਾਂ ਦਾ। That sounds good, really। ਤਾਂ ਜਿੱਦਾਂ ਤੁਸੀਂ ਦੇਖਿਆ ਕਿ ਇਹਨਾਂ ਨੂੰ ਬਹੁਤ ਵਧੀਆ ਲੱਗਦਾ ਇਹਨਾਂ ਦਾ ਫੂਡ, ਸੋ ਕੁਛ ਇੱਦਾਂ ਦਾ ਜੋ ਤੁਸੀਂ ਸਪੈਸ਼ਲੀ ਕਸਟਮਰਸ ਨੂੰ ਰეკਮੈਂਡ ਕਰੋਗੇ ਕਿ ਯੂ ਮਸਟ ਟਰਾਈ ਦੈਟ? ਇਹਨਾਂ ਦਾ ਲੈਮ ਬਹੁਤ ਵਧੀਆ ਜੀ, ਫਰੈਸ਼ ਐਂਡ ਵਨ ਆਫ ਦਾ ਬੈਸਟ ਲੈਮ ਆਈ ਹੈਵ ਐਵਰ ਟਰਾਈਡ। ਤੇ ਕੁਛ ਵੈਜਿਸ ਵਿੱਚ ਮਤਲਬ ਲੈਮ ਦਾ ਸ਼ੌਕੀਨ ਹੈ ਜ਼ਿਆਦਾ ਇਹਨਾਂ ਦਾ। ਵੈਜ ਇਹਨਾਂ ਦਾ ਪਨੀਰ ਬੜਾ ਵਧੀਆ ਜੀ ਇਹਨਾਂ ਦਾ। ਹਾਂਜੀ, sounds good। ਤੇ ਹੋਰ ਲਾਈਕ ਤੁਹਾਨੂੰ ਹੋਰ ਕੀ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਲੱਗਦਾ ਜੋ ਤੁਸੀਂ ਕਹੋਗੇ ਕਿ ਹਾਂ ਡੈਫੀਨੇਟਲੀ ਜਿਹਦੇ ਕਰਕੇ ਸਪੈਸ਼ਲਿਸਟ ਹੀ ਇਹਨਾਂ ਦੀ? ਇਹ ਵੈਸੇ ਤਾਂ ਇੱਥੇ ਮੈਨੂੰ ਸਪੈਸ਼ਲ ਗੁੜ ਵਾਲੀ ਚਾਹ ਮਿਲਦੀ ਆ, ਉਹਦੇ ਵਾਸਤੇ ਮੈਂ ਸਪੈਸ਼ਲ ਆਉਂਦਾ ਇਹਨਾਂ ਕੋਲ। ਪਲੱਸ ਇਹਨਾਂ ਦੀ ਸਵੀਟਸ ਬੜੀਆਂ ਚੰਗੀਆਂ ਨੇ ਜੀ, ਬੜੀਆਂ ਫਰੈਸ਼ ਨੇ ਤੇ ਸਾਰਾ ਕੁਝ ਹੀ ਮਤਲਬ ਬਹੁਤ ਫਰੈਸ਼ ਹੈ ਇੱਥੇ। ਹਾਂਜੀ, ਪਲੱਸ ਇਹਨਾਂ ਦਾ ਆਪਣਾ ਮਾਹੌਲ ਇਨਵਾਇਰਨਮੈਂਟ ਹੀ ਬਹੁਤ ਅੱਛਾ, ਇਹਨਾਂ ਦਾ ਪੋਜ਼ਿਟਿਵ ਇਨਵਾਇਰਨਮੈਂਟ ਹੈ। ਕਸਟਮਰ ਸਰਵਿਸ ਬਹੁਤ ਅੱਛੀ ਹੈ ਜੀ, ਵੈਰੀ ਗੁੱਡ। ਇਹ ਦੂਸਰੇ ਰੈਸਟੋਰੈਂਟਸ ਵਾਂਗੂ ਕਦੇ ਕਦੇ ਉਹ ਗੁੱਡ ਵਾਈਬ 'ਚ ਹੁੰਦੇ ਆ ਕਿ ਹਮੇਸ਼ਾ ਹੀ? ਸਾਨੂੰ ਤਾਂ ਘਰ ਵਾਲਾ ਫੀਲ ਹੁੰਦਾ ਇੱਥੇ ਜੀ, ਬਿਲਕੁਲ ਸਾਨੂੰ ਤਾਂ ਜਿਵੇਂ ਅਸੀਂ ਘਰ ਹੀ ਆਏ ਆ ਇੱਥੇ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ ਕਸਟਮਰਸ ਰਿਵਿਊ ਲੈ ਕੇ। I hope you guys visit New Delhi restaurant at Artesia. Thank you. Thank you. ਸੋ ਹੁਣ ਆਪਣੇ ਨਾਲ ਇੱਕ ਹੋਰ ਕਸਟਮਰ ਜੁੜ ਚੁੱਕੇ ਨੇ। ਤੁਹਾਡਾ ਨਾਮ ਮੈਮ? ਮੇਰਾ ਨਾਮ ਵੰਦਨਾ ਆ ਔਰ ਮੈਂ ਇੱਥੇ ਕਰੀ ਲਾਂਚ ਹਮੇਸ਼ਾ ਆਉਂਦੀ ਰਹਿੰਦੀ ਹਾਂ, ਨਾਲ ਆਪਣੇ ਫਰੈਂਡ ਸਰਕਲਸ ਨੂੰ ਵੀ ਲੈ ਆਉਂਦੀ ਹਾਂ ਹਮੇਸ਼ਾ। ਓਕੇ, ਤਾਂ ਤੁਸੀਂ ਇਹਨਾਂ ਨੂੰ ਪਰਸਨਲੀ ਜਾਣਦੇ ਹੋ ਕਿ ਰੈਸਟੋਰੈਂਟ ਤੋਂ ਜਾਣਨ ਲੱਗੇ? ਨਹੀਂ, ਪਰਸਨਲੀ ਵੀ ਜਾਣਦੀ ਆ, ਰੈਸਟੋਰੈਂਟ ਤੋਂ ਵੀ ਜਾਣਦੀ ਆ। ਓਕੇ, ਤੇ ਤੁਹਾਨੂੰ ਸਾਰੇ ਡਿਸ਼ਾਂ ਦੇ ਵਿੱਚੋਂ ਸਭ ਤੋਂ ਵਧੀਆ ਫੂਡ ਕਿਹਨਾਂ ਦਾ ਲੱਗਦਾ ਆ? ਇਹਨਾਂ ਦਾ ਫੂਡ ਸਾਰਿਆਂ ਨਾਲੋਂ ਵਧੀਆ ਨਿਊ ਦਿੱਲੀ ਦਾ। ਓਕੇ, ਤੇ ਕੁਛ ਇੱਦਾਂ ਦਾ ਜੋ ਤੁਸੀਂ ਸਪੈਸ਼ਲੀ ਕਸਟਮਰਸ ਨੂੰ ਕਹਿਣਾ ਚਾਹੋਗੇ ਇਹਨਾਂ ਬਾਰੇ? ਇੱਥੇ ਜ਼ਿਆਦਾ ਕਰਕੇ ਮੇਰਾ ਬਿਆਨ ਦਹੀਂ ਸੀ ਪੂਰੀ ਹੋਈ
ਦਹੀਂ ਭੱਲੇ ਹੋਏ ਸਨੈਕਸ ਲਾਈਕ ਬੇਸਿਕਲੀ ਇਹਨਾਂ ਦੇ ਨਾਮ ਦੇ ਉੱਪਰ ਜੋ ਦਹੀਂ ਸੇ ਪੂਰੀ ਹੁੰਦੀ ਆ ਫਿਰ ਉਹਦੇ ਸਪੈਸ਼ਲ ਦੂਜਾ ਗੋਲ ਗੱਪੇ ਆ ਫਿਰ ਕਈ ਵਾਰ ਮੈਂ ਬਿਰਿਆਨੀ ਖਾਣੇ ਆ ਜਾਂਦੀ ਆ ਓ ਦੈਟਸ ਗੁੱਡ ਓਕੇ ਤੇ ਤੁਹਾਨੂੰ ਇਹਨਾਂ ਦੀ ਕਸਟਮਰ ਸਰਵਿਸ ਕਿੱਦਾਂ ਲੱਗਦੀ ਆ Personally, their customer service is very good. They're very nice and very sweet. And they're very friendly people. That's good. So I hope you guys gonna enjoy it a lot. Yes. And coming on soon. Thank you. Thank you. ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੇ ਤੁਹਾਡਾ ਨਾਮ? ਸਤਨਾਮ ਸਿੰਘ ਜੀ। ਓਕੇ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਹੋਏ? ਇੱਥੇ ਜੀ ਸਾਨੂੰ ਘੱਟੋ ਘੱਟ 2-3 ਮਹੀਨੇ ਹੋ ਗਏ। ਓਕੇ ਤੇ ਤੁਸੀਂ ਇਹਨਾਂ ਨੂੰ ਪਰਸਨਲੀ ਜਾਣਦੇ ਹੋ ਕਿ ਤੁਸੀਂ ਰੈਸਟੋਰੈਂਟ ਦੇ ਥਰੂ ਜਾਣਨ ਲੱਗੇ? ਅਸੀਂ ਜੀ ਵੈਸੇ ਪਰਸਨਲ ਵੀ ਜਾਣਦੇ ਆ ਪਰ ਰੈਸਟੋਰੈਂਟ ਦੇ ਥਰੂ ਜ਼ਿਆਦਾ ਜਾਣਨ ਲੱਗੇ। ਓਕੇ ਤੇ ਇਦਾਂ ਦਾ ਕੀ ਆ ਪੂਰੇ ਏਸ਼ੀਆ ਦੇ ਵਿੱਚ ਕਿ ਤੁਸੀਂ ਇਹਨਾਂ ਕੋਲ ਹੀ ਆਉਣਾ ਪ੍ਰੈਫਰ ਕਰੋਗੇ? ਇਹਨਾਂ ਦਾ ਹਰ ਇੱਕ ਫੂਡ ਜਦੋਂ ਮੈਂ ਟੈਸਟ ਕੀਤਾ ਨਾ ਬਹੁਤ ਲਾਜਵਾਬ ਲੱਗਾ, ਬਹੁਤ ਵਧੀਆ ਲੱਗਾ ਔਰ ਸਪੈਸ਼ਲੀ ਲੈਮ ਕੜੀ ਇਹਨਾਂ ਦੀ ਬਹੁਤ ਟੇਸਟੀ ਹੈ ਔਰ ਚਿਕਨ ਟਿੱਕਾ ਬਹੁਤ ਵਧੀਆ ਔਰ ਵੈਜੀ ਦੇ ਵਿੱਚ ਸ਼ਾਹੀ ਪਨੀਰ ਬਹੁਤ ਅੱਛਾ। ਦੈਟਸ ਗੁੱਡ ਆਈ ਥਿੰਕ ਸਾਰਿਆਂ ਨੂੰ ਲੈਮ ਕੜੀ ਟਰਾਈ ਕਰਨੀ ਚਾਹੀਦੀ ਹੈ ਬਹੁਤ ਤਾਰੀਫ ਹੋ ਰਹੀ ਹੈ ਲੈਮ ਕੜੀ ਦੀ ਸਾਰਿਆਂ ਨੂੰ ਤਕਰੀਬਨ ਸਾਰਿਆਂ ਨੂੰ ਕਰਨੀ ਚਾਹੀਦੀ। ਦੈਟਸ ਗੁੱਡ ਔਰ ਇਹ ਜੋ ਇਹਨਾਂ ਦੇ ਜੋ ਸਪਾਈਸਿਸ ਨੇ ਸਪਾਈਸ ਯੂਜ਼ ਕਰਦੇ ਆ ਕਿ ਬਹੁਤ ਘਰ ਵਾਂਗੂ ਟੇਸਟੀ ਬੜੇ ਨੋਰਮਲ ਜਿਹੇ ਤਰੀਕੇ ਨਾਲ ਸਪਾਈਸਿਸ ਵਿੱਚ ਯਾਨੀ ਕਿ ਤੁਸੀਂ ਅਗਰ ਉਸਨੂੰ ਖਾਂਦੇ ਹੋ ਨਾ ਤੇ ਯਾਨੀ ਕਿ ਤੁਹਾਡੇ ਮੂੰਹ ਦੇ ਵਿੱਚ ਇੱਕ ਜਾਇਕਾ ਜਿਹੜਾ ਨਾ ਉਹ ਨਿਕਲ ਕੇ ਆਉਂਦਾ ਇੰਨਾ ਜ਼ਿਆਦਾ ਮਤਲਬ ਇੰਨਾ ਜ਼ਿਆਦਾ ਵਧੀਆ ਬਣਾਉਂਦੇ। ਦੈਟਸ ਗੁੱਡ ਤੇ ਤੁਹਾਨੂੰ ਕਿਵੇਂ ਲੱਗਦੀ ਹੈ ਇਹਨਾਂ ਦੀ ਕਸਟਮਰ ਸਰਵਿਸ? ਕਸਟਮਰ ਸਰਵਿਸ ਬਹੁਤ ਵਧੀਆ ਜੀ। ਪਰਸਨਲੀ ਆਪ ਆਉਂਦੇ ਨੇ ਤੇ ਪਰਸਨਲੀ ਆਪ ਅੱਗੇ ਹੋ ਕੇ ਸਾਰਿਆਂ ਨੂੰ ਮਿਲਦੇ ਨੇ ਔਰ ਆਪ ਟੇਕ ਕੇਅਰ ਕਰਦੇ ਓਕੇ ਦੈਟਸ ਗੁੱਡ ਆਈ ਥਿੰਕ ਤੁਹਾਨੂੰ ਸਾਰਿਆਂ ਨੂੰ ਆਗੇ ਇੱਥੇ ਲੈਮ ਕੜੀ ਟਰਾਈ ਕਰਨੀ ਚਾਹੀਦੀ ਹੈ ਬਹੁਤ ਜ਼ਿਆਦਾ ਤਾਰੀਫ ਹੋ ਰਹੀ ਹੈ ਲੈਮ ਕੜੀ ਦੀ ਹਰ ਕਸਟਮਰ ਸਾਰਿਆਂ ਨੂੰ ਇੱਕੋ ਹੀ ਅਸੀਂ ਕਹਿਣਾ ਚਾਹਾਂਗੇ ਕਿ ਆਪਣਾ ਤੁਹਾਡਾ ਰੈਸਟੋਰੈਂਟ ਹੈ ਇੱਥੇ ਆਓਗੇ ਔਰ ਇੱਥੋਂ ਦਾ ਜੋ ਸਟਾਫ ਹੈ ਇੱਥੋਂ ਦੇ ਜੋ ਓਨਰ ਨੇ ਉਹ ਬਹੁਤ ਹੀ ਗੁੱਡ ਨੇਚਰ ਦੇ ਨੇ ਔਰ ਬਹੁਤ ਹੀ ਮਿਲਣਸਾਰ ਲੋਕ ਨੇ ਔਰ ਤੁਸੀਂ ਇੱਕ ਵਾਰੀ ਫੂਡ ਇੱਥੋਂ ਟਰਾਈ ਕਰੋਗੇ ਤੇ ਆਮ ਸ਼ੋਰ ਕਿ ਤੁਸੀਂ ਵਾਰ-ਵਾਰ ਇੱਥੇ ਆਓ ਲਾਈਫ ਟਾਈਮ ਕਸਟਮਰ ਬਣੋਗੇ ਤੁਸੀਂ। ਜੀ ਜੀ ਥੈਂਕ ਯੂ ਜੀ। ਹਾਂਜੀ ਥੈਂਕ ਯੂ। ਸਤਿ ਸ਼੍ਰੀ ਅਕਾਲ। Congratulations for the new store. The food is amazing here. I ate way too much. It was good. I hope you guys enjoy it too. So come check it out. Yeah, please go check this place out. It's amazing. The food was delicious. Hello. So right here, she's the daughter of the owner. So I would like to ask her how she's feeling right now. I'm so excited. I'm so happy for my parents that they're finally achieving their dreams because it's been their long time dream. And I'm just so excited for them to grow their business. Oh, thank you. You're the niece. So how you are feeling for your uncle? I feel great. I want to congratulate him. It's an amazing store and the food here is delicious. Thank you. Hi. So you're the one family friend, right? So I would like to ask you how you're feeling right now. I'm super excited. I'm very happy for them, and I have been known them very close. And all the blessings to them. Thank you for inviting me here, and we're very happy. Thank you. You're also the family, right? Yeah. So how are you feeling? I'm feeling great. I'm very happy for the owners. They're very nice, and I think the food was very good. Oh, that's good. Yeah. So what about you, Mom? How are you feeling? I feel great. I also want to thank Akni and her parents for inviting me, and I hope their business prospers. Oh, thank you. Hello. So I think you guys know that today is the grand opening, but the working will start before like almost 20 days. So she's the one who handled their sites, social media, Google, everything. So let's ask about the reviews and the feedback from the customers. Hi, ma'am. Hello. How are you? I'm good. How are you? Good, good. Thank you. So what do you think? Like, how's the customer feeling about the restaurant? Oh my God! You know, when we started, we was like shocked. All the love and support we get from our customers, like their amazing review about the food, everything. You know, I love how honest they are. How they're like, oh my God! Like I can't even think about it. Like what they think about our service and our
food. It's going so much great that we wasn't expecting this much love from all our customers, and thank you for your support. Like, we are nothing without you guys. The customers are, each and every customer is giving the review about you guys? Yes, they are loving it, and they're giving us the reviews, like, honestly, like, you know, like, without even asking for reviews. Like, that is the main part, and that we love about our customers. That sounds good. And what about the rating? What they rate you guys? Our rating is going great. You know, we are most of the customers we're having like 5 stars, and they are going so great. They are like customer service and everything? Customer service, about the food, about the restaurant, about the cleanliness, about the staff, everything. Oh, that sounds good. And what about the customer thing about like the restaurant? And when they just walk in, did they ask you guys are open? And what they like most like? So it depends on their taste, but our saag with makki di roti and with aloo tikki noodle burger, that reminds of Punjab and India. They were like, oh my god, this is the taste of Punjab that we are looking for. So it's going great. Exactly. I heard that you guys make the mild burger also? Yes, we do. We have like different type of burger. It depends on your taste. What you like, we can make it for you. Oh, that sounds good. Anything else you would like to tell about the restaurant? Like, we are welcoming to everyone. Please come and show your love and support to us. We need it, and thank you. Thank you. मैं ਇੱਥੇ ਵੇਖ ਪਾ ਰਿਹਾ ਕਿ ਇੱਥੇ ਕੁਝ ਸਪੈਸ਼ਲ ਚੱਲਦਾ ਪਿਆ, ਸੋ ਕਿਉਰਿਓਸਿਟੀ ਹੈ ਮੈਨੂੰ ਕਿ ਵਾਟਸ ਹੈਪਨਿੰਗ ਹੇਅਰ। ਮੈਨੂੰ ਥੋੜਾ ਸਮਝਾਓਗੇ ਮੈਮ ਵਾਟਸ ਹੈਪਨਿੰਗ ਹੇਅਰ? ਹਾਂਜੀ, ਇੱਥੇ ਇਹ ਰਿਫਲ ਨੇ, ਇਹਨਾਂ ਤੇ ਤੁਸੀਂ ਆਪਣਾ ਨਾਮ ਲਿਖਣਾ ਹੈ ਤੇ ਫੋਨ ਨੰਬਰ ਲਿਖਣਾ ਹੈ। ਐਂਡ ਵਿੱਚ ਅਸੀਂ ਤਾਂ ਅੱਗੇ ਗਿਫਟ ਕੱਢਾਂਗੇ ਕਿ who is lucky. Who's the lucky winner? Yeah. All right. So why these chocolates and all pens are in here? So can you tell me, like, is it for the guests too? Yeah. So we're giving out to the guests. Any kids we see, you know, their most appeal is the chocolates. So we're like, here, this is for the kids, for the adults, and so we're just as a thank you. This has thank you on the pens, just as a grand gesture to welcoming all the guests. Can I take one too? Yeah. No, I want a chocolate, yeah. Okay, chocolate. Yes. So I can see a lot of gifts in there. So I think it's like 4 of them, right? Yeah. I'm not too sure if you're going to tell me what's inside. We would, but ourselves, we don't know what's inside. So Okay. Winners will find out if they're lucky enough what's inside these 4 boxes. So yeah. So मैं दसना चाहना दर्शकों ਨੂੰ कि ਇੱਥੇ ਆਪਣਾ ਇੱਕ ਰੈਫਲ ਚੱਲ ਰਿਹਾ ਹੈ। So ਜਿਹੜੇ ਵੀ ਗੈਸਟ ਆਏ ਨੇ ਆਪਣੀ ਟਿਕਟਸ ਪਾ ਕੇ ਗਏ ਨੇ। So I can see like a lot of names already in it, right? So ਕੁਛ ਹੀ ਪਲਾਂ ਵਿੱਚ ਆਪਾਂ ਦੇਖਾਂਗੇ ਇੱਕ ਰੈਫਲ ਕੱਢਿਆ ਜਾ ਰਿਹਾ, and let's see who's the winner. Yes. Maybe ਉਹ ਸਾਰੇ ਗਿਫਟ ਲੈ ਜਾਵੇ, maybe one by one, but it's good. All right guys, thank you very much. You can continue your work. Thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਹੈ, ਆਪਾਂ ਇਸ ਮੌਕੇ ਪਹੁੰਚੇ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਦੀ ਗ੍ਰੈਂਡ ਓਪਨਿੰਗ ਤੇ। ਸੋ ਇਸ ਦਿਨ ਦਾ ਬਹੁਤ ਇੰਤਜ਼ਾਰ ਸੀ। ਸੋ ਆਪਣੇ ਨਾਲ ਬਹੁਤ ਸਾਰੇ ਦਰਸ਼ਕ ਰੂਬਰੂ ਹੋਏ ਨੇ ਇਸ ਮੌਕੇ ਤੇ, ਬਹੁਤ ਸਾਰੇ ਕਸਟਮਰ ਵੀ ਜੁੜੇ ਨੇ ਤੇ ਨਾਲ ਹੀ ਜੁੜੇ ਨੇ ਮੇਅਰ ਤੇ ਕਾਉਂਸਲ ਦੇ ਮੈਂਬਰਸ ਵੀ। ਸੋ ਇਹ ਬਹੁਤ ਖਾਸ ਮੌਕਾ ਹੈ ਓਪਨਿੰਗ ਜਿਨ੍ਹਾਂ ਨੇ ਕੀਤੀ ਹੈ ਓਨਰ ਲਈ ਤੇ ਓਨਰ ਦੇ ਫਿਰ ਫੈਮਿਲੀ ਲਈ, ਤੇ ਨਾਲ ਹੀ ਜਿਹੜੇ ਕਸਟਮਰ ਜੋ ਕਿ ਪਿਆਰ ਕਰਨ ਵਾਲੇ ਸਾਰੇ ਰਿਸ਼ਤੇਦਾਰ ਭੈਣ ਭਰਾ ਸਭ ਦਾ ਬਹੁਤ ਇੱਕ ਖਾਸ ਮੌਕਾ ਸੀ। ਵੈਸੇ ਨਾਲ ਹੀ ਮੈਂ ਓਨਰ ਫੈਮਿਲੀ ਨਾਲ ਜੁੜ ਚੁੱਕਿਆ ਹਾਂ। ਸੋ ਮੇਰੇ ਨਾਲ ਨੇ ਸਤਿੰਦਰ ਜੀ ਤੇ ਮੈਣੀ ਭਾਜੀ ਤੇ ਉਹਨਾਂ ਦੀ ਫੈਮਿਲੀ, ਉਹਨਾਂ ਦੀ ਬੇਟੀ ਸਾਡੇ ਨਾਲ ਮੌਜੂਦ ਹੈ ਤੇ ਗੱਲ ਕਰਦੇ ਹਾਂ, ਆਪਾਂ ਪੁੱਛਦੇ ਹਾਂ ਕਿ ਕਿੱਦਾਂ ਦਾ ਐਕਸਪੀਰੀਅੰਸ ਸੀ। ਸੋ ਸਤਿੰਦਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਅੱਜ ਮੇਅਰ ਪਹੁੰਚੇ ਨੇ ਆਪਣੇ ਕੋਲੇ, ਕਾਉਂਸਲ ਦੇ ਮੈਂਬਰਸ ਪਹੁੰਚੇ ਨੇ, ਸ਼ੈਰਿਫ ਪਹੁੰਚੇ ਨੇ, ਕਿੱਦਾਂ ਦਾ ਇੱਕ ਓਵਰਵੈਲਮਿੰਗ ਜਿਹਾ ਐਕਸਪੀਰੀਅੰਸ ਹੋਣਾ ਤੁਹਾਡੇ ਲਈ, ਐਕਸਪਲੇਨ ਕਰੋਗੇ? ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਇਸ ਸਿਟੀ ਦੇ ਵਿੱਚ 1 ਸਾਲ ਹੀ ਕੰਮ ਕੀਤਾ, ਪਰ ਇੰਨਾ ਜ਼ਿਆਦਾ ਪਿਆਰ ਤਾਂ ਆਪਾਂ ਸਿਟੀ ਮੈਂਬਰਸ ਵੀ, ਚੈਂਬਰ ਆਫ ਕਮਰਸ, ਸ਼ੈਰਿਫ ਡਿਪਾਰਟਮੈਂਟ ਸਾਰੇ ਹਮਾ ਕੇ ਪਹੁੰਚੇ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਦਿੱਤੀ ਜਿੱਦਾਂ, ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਵੀ ਵਿਲ ਲੁੱਕ ਫਾਰਵਰਡ ਟੂ ਸੀਇੰਗ them again. ਮੈਂ ਦੇਖ ਪਾ ਰਿਹਾ ਕਿ ਇੱਥੇ ਜੋ ਕਸਟਮਰਸ ਨੂੰ ਮੈਂ ਅੱਜ ਤੋਂ ਆਪਾਂ 10 ਦਿਨ ਪਹਿਲਾਂ ਇੱਕ ਸ਼ੂਟ ਕੀਤਾ ਸੀ, ਜੋ ਕਸਟਮਰਸ ਮੈਂ ਦੇਖੇ ਸੀ, ਆਈ ਕੈਨ ਸੇ ਕਿ ਲਾਇਲ ਕਸਟਮਰ ਨੇ। ਦੈਟਸ ਜਸਟ ਬਿਕੋਜ਼ ਕਿ ਇੱਥੇ ਜੋ ਬਿਹੇਵੀਅਰ ਸਤਿੰਦਰ ਜੀ ਵੱਲੋਂ ਤੇ ਮੈਨੀ ਜੀ ਵੱਲੋਂ ਦਿੱਤਾ ਜਾ ਰਿਹਾ ਉਹ ਇੱਕ ਬਹੁਤ ਵੈਲਕਮਿੰਗ ਬਿਹੇਵੀਅਰ ਹੈ। ਸੋ ਇਸੇ ਕਰਕੇ ਹੀ ਸਾਰੇ ਕਸਟਮਰ ਵਾਪਸ ਆਉਣਾ ਪਸੰਦ ਕਰਦੇ ਆ। ਐਂਡ ਸੈਕੰਡਲੀ ਦ ਬੈਸਟ ਪਾਰਟ ਆਫ ਇਟ, ਫੂਡ ਇੱਥੇ ਦਾ। ਸੋ ਅੱਜ ਇੱਥੇ ਓਪਨਿੰਗ ਦੇ ਟਾਈਮ ਤੇ ਜਦੋਂ ਗ੍ਰੈਂਡ ਓਪਨਿੰਗ ਆਪਣੀ ਹੋਈ ਹੈ, ਇੱਥੇ ਆਪਣੇ ਕੋਲ ਮੌਜੂਦ ਸੀ ਬਫੇ। ਸੋ ਮੈਂ ਪਰਸਨਲੀ ਬਫੇ ਖਾ ਕੇ ਬਹੁਤ ਖੁਸ਼ ਹੋਇਆ। ਥੈਂਕ ਯੂ ਵੈਰੀ ਮਚ ਫॉर ਹੋਸਟਿੰਗ ਮੀ।
ਸੋ ਮੈਂ ਪੁੱਛਣਾ ਚਾਹੂੰਗਾ ਕਿ ਇਸ ਤੋਂ ਬਾਅਦ ਫਿਊਚਰ ਵਿੱਚ ਤੁਸੀਂ ਆਪਣੇ ਕਸਟਮਰਸ ਲਈ ਕੀ ਲੈ ਕੇ ਆਉਣਾ ਚਾਹੁੰਦੇ ਹੋ? ਆਪਾਂ ਹੌਲੀ ਹੌਲੀ ਟਰਾਈ ਕਰ ਰਹੇ ਹਾਂ। ਉੱਦਾਂ ਤਾਂ ਆਪਣਾ ਰੈਗੂਲਰ ਜਿਹੜਾ ਹੈਗਾ ਰੈਗੂਲਰ ਮੈਨਿਊ ਹੈਗਾ ਤੇ ਸਪੈਸ਼ਲਿਟੀ ਸਾਡੇ ਕੋਲ ਅੰਮ੍ਰਿਤਸਰੀ ਕੁਲਚਾ ਵਿਦ ਛੋਲੇ, ਆਲੂ ਟਿੱਕੀ 버ਗਰ ਵਿਦ ਨੂਡਲਸ, ਈਵਨ ਲਾਈਕ ਅੰਮ੍ਰਿਤਸਰੀ ਫਿਸ਼ ਲਾਈਕ ਅ ਫਿਸ਼ ਫਰਾਈ, ਤੰਦੂਰੀ ਚਿਕਨ, ਲੈਂਬ ਸ਼ੀਖ ਕਬਾਬ, ਤੰਦੂਰੀ ਆਈਟਮਸ ਆਪਣੇ ਕੋਲ ਬਹੁਤ ਸਾਰੀਆਂ ਅਵੇਲੇਬਲ ਆ। ਈਵਨ ਆਪਾਂ ਕੇਟਰਿੰਗ ਵੀ ਕਰਦੇ ਆ ਤੇ ਕੇਟਰਿੰਗ ਲਈ ਵੀ ਅਸੀਂ ਸਪੈਸ਼ਲ ਲਾਈਕ ਫਰੈਸ਼ ਫੂਡ ਬਣਾਉਂਦੇ ਆ। ਤੇ ਉੱਦਾਂ ਵੀ ਜਿਹੜਾ ਇਨਡੋਰ ਵੀ ਕਸਟਮਰ ਆਉਂਦਾ ਉਹਦੇ ਲਈ ਵੀ ਅਸੀਂ ਈਵਨ ਲਾਈਕ ਤੰਦੂਰੀ ਚਿਕਨ ਵਗੈਰਾ ਸਾਰਾ ਅਸੀਂ ਫਰੈਸ਼ ਬਣਾਉਂਦੇ ਆ। ਤੇ ਆਪਣੀ ਲਾਈਕ ਵੀਕਐਂਡ ਦੇ ਵਿੱਚ ਆਪਣੇ ਕੋਲ ਬਫੇ ਵੀ ਅਵੇਲੇਬਲ ਨੇ 11:30 to 3:30 ਯਾ। ਸੋ ਜਦੋਂ ਤੁਹਾਨੂੰ ਮੈਮ ਨੇ ਦੱਸਿਆ ਕਿ ਹਾਲ ਦੀ ਘੜੀ ਆਪਣੇ ਕੋਲ ਮੌਜੂਦ ਹੈ ਤੇ ਪਰ ਐਕਸਪੈਂਸ਼ਨ ਵੀ ਬਰਕਰਾਰ ਹੈ, ਕਿਉਂਕਿ ਜਿੱਦਾਂ ਮੈਂ ਦਰਸ਼ਕਾਂ ਨੂੰ ਪਹਿਲਾਂ ਵੀ ਦੱਸਿਆ ਹੈ ਕਿ ਇਹੀ ਇੱਕ ਚੇਨ ਨਿਊ ਦਿੱਲੀ ਸਵੀਟਸ ਐਂਡ ਸਨੈਕਸ, ਇੱਕ ਚੇਨ ਪੈਸਾਡੀਨਾ ਵਿੱਚ ਆਲਰੇਡੀ ਮੌਜੂਦ ਹੈ ਤੇ ਇਹ ਦੂਜੀ ਚੇਨ ਹੈ ਜੋ ਕਿ ਇਨੀਸ਼ੀਏਟ ਕੀਤਾ ਮੈਨੀ ਭਾਜੀ ਨੇ। ਸੋ ਇਸ ਚੇਨ ਨੂੰ ਲੈ ਕੇ ਆਏ ਨੇ ਆਪਣਾ ਟੇਸਟ ਬਰਕਰਾਰ ਰੱਖਦੇ ਹੋਏ। ਸੋ ਇੱਥੇ ਵੀ ਮੈਂ ਐਕਸਪੈਕਟ ਕਰ ਸਕਦਾ ਕਿ 35 ਸਾਲ ਦਾ ਉਹੀ ਟੇਸਟ ਬਰਕਰਾਰ ਰੱਖਦੇ ਹੋਏ ਆਰਟੀਸ਼ਾ ਵਿੱਚ ਵੀ ਆਪਣੇ ਕਸਟਮਰਸ ਨੂੰ ਇੱਕ ਬਿਹਤਰੀਨ ਫੂਡ, ਇੱਕ ਡਿਲੀਸ਼ੀਅਸ ਫੂਡ, ਇੱਕ ਚੰਗਾ ਕਿਊਜ਼ੀਨ ਖਵਾਉਣ ਦਾ ਮੌਕਾ ਦੇਣਗੇ। ਸੋ ਮੈਂ ਇਸੇ ਨਾਲ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਐਂਡ ਬਹੁਤ ਬਹੁਤ ਬਲੈਸਿੰਗਸ ਤੁਹਾਨੂੰ। ਆਈ ਹੋਪ ਇੱਦਾਂ ਹੀ ਤੁਸੀਂ ਗਰੋ ਕਰਦੇ ਰਹੋ ਤੇ ਇੱਕ ਚੇਨ ਤੋਂ ਆਪਣੇ ਕੋਲੇ 10 ਚੇਨਸ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਦੇ ਨਾਮ ਤੇ ਕੈਲੀਫੋਰਨੀਆ ਵਿੱਚ ਮੌਜੂਦ ਹੋਣ। ਥੈਂਕ ਯੂ। ਮੈਂ ਇੱਕ ਚੀਜ਼ ਹੋਰ ਕਹੂੰਗੀ ਕਿ ਅੱਜ ਅਸੀਂ ਜੋ ਇੱਥੇ ਲਾਈਕ ਸਾਨੂੰ ਗॉड ਗਿਫਟ ਮਿਲਿਆ ਨਾ, ਸਾਡੀ ਬਿਗ ਬਲੈਸਿੰਗ ਸਾਡੇ ਪੇਰੈਂਟਸ ਆ, ਸਾਡੇ ਦੋਨਾਂ ਦੇ ਪੇਰੈਂਟਸ ਜਿਨ੍ਹਾਂ ਨੇ ਸਾਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ ਨਾ ਕਿ ਹਰ ਕੰਮ ਦੇ ਵਿੱਚ ਉਹਨੂੰ ਸਾਡੇ ਲਈ ਅਰਦਾਸਾਂ ਕੀਤੀਆਂ। ਤੇ ਅੱਜ ਚਲੋ ਇੱਥੇ ਨਹੀਂ ਆ ਸਕੇ ਬਿਕੋਜ਼ ਇਹਨਾਂ ਦੇ ਮੰਮੀ ਡੈਡੀ ਇੰਡੀਆ ਨੇ ਤੇ ਮੇਰੇ ਮੰਮੀ ਡੈਡੀ ਕੈਨੇਡਾ। ਵੀ ਰੀਅਲੀ ਮਿਸ ਦੈਮ ਐਂਡ ਉਹ ਸਾਡੇ ਲਈ ਉੱਥੇ ਬੈਠੇ ਵੀ ਅਰਦਾਸਾਂ ਕਰਦੇ ਆ। ਅਸੀਂ ਉਹਨਾਂ ਨੂੰ ਆਪਣੇ ਨਾਲ ਹੀ ਰੱਖਦੇ ਹਾਂ, ਉਹਨਾਂ ਦੀ ਫੋਟੋ ਲੱਗੀ ਆ ਸਾਡੇ ਇੱਥੇ ਰਜਿਸਟਰ ਦੇ ਕੋਲ। ਸੇ ਥੈਂਕ ਯੂ ਟੂ ਆਵਰ ਪੇਰੈਂਟਸ। ਇੱਦੀ ਬਲੈਸਿੰਗਸ ਕਰੀ ਜਾਣ ਤੇ ਬਾਬਾ ਜੀ ਗਾਂ ਤੋਂ ਗਾਂ ਸਾਨੂੰ ਤਰੱਕੀ ਦੇਣ। ਸੋ ਦੇਖ ਸਕਦੇ ਹੋ ਕਿ ਪੇਰੈਂਟਸ ਦਾ ਤੇ ਰੱਬ ਦਾ ਸਾਥ ਬਹੁਤ ਜ਼ਰੂਰੀ ਹੈ। ਸੋ ਮੈਂ ਅਰਦਾਸ ਕਰਦਾ ਹਾਂ ਔਨਰ ਫੈਮਿਲੀ ਲਈ ਕਿ ਉਹਨਾਂ ਲਈ ਇੱਦਾਂ ਹੀ ਤਰੱਕੀ ਦੇ ਰਾਹ ਖੁੱਲੇ ਰਹਿਣ। ਐਂਡ ਸਪੈਸ਼ਲ ਥੈਂਕਸ ਟੂ ਰੌਨ ਸੰਧੂ, ਜੋ ਸੰਧੂ, ਜਿਹੜੇ ਸਾਡੇ ਲਈ ਹਰ ਵਕਤ ਸਾਡੇ ਔਖੇ ਸਮੇਂ ਨਾਲ ਸਾਡੇ ਨਾਲ ਖੜੇ ਹੁੰਦੇ ਆ। ਜੀ ਮੈਂ ਹਰ ਉਸ ਸ਼ਖਸ ਦਾ ਧੰਨਵਾਦ ਕਰਦਾ ਹਾਂ ਮੰਨਤ ਟੀਵੀ ਵੱਲੋਂ ਵੀ ਕਿ ਉਹਨਾਂ ਦੀ ਪ੍ਰੈਜ਼ੈਂਸ ਕਰਕੇ ਅੱਜ ਅਸੀਂ ਵੀ ਇੱਥੇ ਖੜੇ ਹਾਂ ਤੇ ਔਨਰ ਫੈਮਿਲੀ ਵੀ ਇੱਥੇ ਹੈ। ਥੈਂਕ ਯੂ ਐਵਰੀਵਨ। ਥੈਂਕ ਯੂ। ਲੈਟਸ ਸਟੇ ਕਨੈਕਟਡ। ਥੈਂਕ ਯੂ ਸੋ ਮਚ। ਪਰ ਫਿਰ ਤੋਂ ਜੁੜ ਰਹੇ ਹਾਂ ਆਪਾਂ ਇੱਥੇ ਦੇ ਰੈਗੂਲਰ ਕਸਟਮਰਸ ਨਾਲ, ਲਾਇਲ ਕਸਟਮਰਸ ਨਾਲ। ਸੋ ਮੇਰੇ ਨਾਲ ਨੇ ਰੋਹਿਤ ਬਾਈ ਤੇ ਜਸ ਬਾਈ ਤੇ ਪੰਮਾ ਬਾਈ। ਸੋ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਕਿੱਦਾਂ ਦੇ ਐਕਸਪੀਰੀਐਂਸਿਸ ਨੇ, ਕਿਉਂਕਿ ਮੈਂ ਇੱਥੇ ਬਹੁਤ ਵਾਰੀ ਮੌਜੂਦ ਹੋਇਆ ਤੇ ਮੈਂ ਹਰ ਵਾਰੀ ਉਹਨਾਂ ਨੂੰ ਦੇਖਦਾ ਕਿ ਮੇਰੀ ਮੌਜੂਦਗੀ ਦੇ ਟਾਈਮ ਤੇ ਉਹ ਵੀ ਮੌਜੂਦ ਹੁੰਦੇ ਨੇ। ਸੋ ਪੁੱਛਦੇ ਹਾਂ ਕਿ ਕੀ ਉਹਨਾਂ ਦਾ ਇੱਥੇ ਫੇਵਰੇਟ ਖਾਣਾ ਹੈ। ਅਸੀਂ ਭਾਈ ਯੂਜੂਲੀ ਪਨੀਰ ਟਿੱਕਾ ਆਰਡਰ ਕਰਦੇ ਹਾਂ, ਉਹ ਬਹੁਤ ਗੁੱਡ ਸੀਗਾ। ਅਸੀਂ ਅੱਜ ਵੀ ਉਹੀ ਆਰਡਰ ਕਰਿਆ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇੱਕ ਨਿਊ ਰੈਸਟੋਰੈਂਟ ਖੁੱਲਿਆ ਤੇ ਬਹੁਤ ਗੁੱਡ ਫੂਡ ਆ ਤੇ ਬਾਬਾ ਮੇਹਰ ਕਰੇ ਬਹੁਤ ਛੇਤੀ ਪਿਕਅਪ ਹੋਏ। ਬਾਕੀ ਆਲ ਸੈਟ ਆ। ਤੇ ਵੀਰ ਮੈਂ ਪੁੱਛਣਾ ਚਾਹੂੰਗਾ ਓਨਰ ਨਾਲ ਤੁਹਾਨੂੰ ਗੱਲ ਕਰਕੇ ਕਿੱਦਾਂ ਲੱਗਦਾ? ਓਨਰ ਨਾਲ ਸਾਡੀ ਪਰਸਨਲ ਗੱਲਬਾਤ ਆ, ਸਾਡੇ ਬਾਈ ਹਰ ਨੇਗੇ ਉਹਨਾਂ ਕਰਕੇ ਤੇ ਬਹੁਤ ਗੁੱਡ ਰਿਗਾਰਡਸ ਕਰਦੇ ਨੇ ਸਾਡਾ ਉਹ ਤੇ ਸਭ ਕੁਝ ਗੁੱਡ ਆ। ਮੈਂ ਚਾਹ ਬਹੁਤ ਪਸੰਦ ਕਰਦਾ ਇੱਥੇ ਦੀ, ਤੁਹਾਡਾ ਕੀ ਕਹਿਣਾ? ਚਾਹ ਮੈਂ ਕਦੇ ਟਰਾਈ ਨਹੀਂ ਕਰੀ ਪਰ ਫॉर श्योर ਆਈ ਟਰਾਈ ਟੁਮਾਰੋ। ਹੁਣੇ ਤਿਆਰ ਕਰਾ ਦਿੰਦੇ ਚਾਹ ਤੁਹਾਡੇ ਲਈ? ਹੁਣੇ ਕਰ ਲੈਣੇ, ਚਾਹ ਦਾ ਟਾਈਮ ਨਹੀਂ ਹੈਗਾ ਪਰ ਪੀ ਲਾਂਗੇ। ਸੋ ਇੱਥੇ ਦੇਖ ਸਕਦੇ ਹੋ ਕਿ ਸਾਡੇ ਨਾਲ ਸਾਰੇ ਜੋ ਕਸਟਮਰ ਜੁੜੇ ਨੇ ਐਟ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਸਾਰੇ ਖੁਸ਼ ਨੇ ਐਂਡ ਫੂਡ ਨੂੰ ਲੈ ਕੇ ਬਹੁਤ ਹਾਈ ਰਿਵਿਊਜ਼ ਨੇ। ਮੈਂ ਸਭ ਨੂੰ ਇੱਕ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਤੁਸੀਂ ਪਹੁੰਚੋ ਐਂਡ ਖੁਦ ਟਰਾਈ ਕਰੋ ਐਂਡ ਆਪਣੇ ਰਿਵਿਊਜ਼ ਦਿਓ। ਥੈਂਕ ਯੂ। ਇੱਕ ਵਾਰ ਫਿਰ ਤੋਂ ਜੀ ਆਪਾਂ ਜੁੜ ਚੁੱਕੇ ਹਾਂ ਹੋਰ ਕਸਟਮਰਸ ਨਵੇਂ ਐਕਸਪੀਰੀਐਂਸਿਸ ਨਾਲ। ਸੋ ਬਾਈ ਜੀ ਨੂੰ ਪੁੱਛਦੇ ਹਾਂ, ਬਾਈ ਜੀ ਆਪਣਾ ਨਾਮ ਦੱਸੋਗੇ, ਇੰਟਰੋਡਿਊਸ ਕਰੋਗੇ? ਮੇਰਾ ਨਾਮ ਜੀ ਅਮਨਪ੍ਰੀਤ ਸਿੰਘ ਸੰਧੂ ਹੈ ਜੀ। ਵੀਰੇ ਤੁਸੀਂ? ਜਤਿੰਦਰ ਸਿੰਘ। ਕਿੱਦਾਂ ਦਾ ਮਾਹੌਲ ਬਣਿਆ, ਕਿੱਦਾਂ ਲੱਗ ਰਿਹਾ? ਬਹੁਤ ਵਧੀਆ ਮਾਹੌਲ, ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਮੋਸਟਲੀ ਆਉਂਦੇ ਰਹਿੰਦੇ ਹਾਂ ਪਰ ਲਾਈਕ ਵਧੀਆ ਲੱਗਦਾ ਇੱਥੇ, ਫੂਡ ਵੀ ਬਹੁਤ ਵਧੀਆ ਵਾ, ਬਾਕੀ ਘਰ ਵਰਗਾ ਲੱਗਦਾ ਵਾ, ਤਾਂ ਕਰਕੇ ਥੋੜਾ ਇੱਧਰ ਜ਼ਿਆਦਾ ਪ੍ਰੈਫਰ ਕਰਦੇ ਹਾਂ। ਅੱਛਾ ਜੀ। ਤੇ ਕੀ ਇੱਦਾਂ ਦੀ ਚੀਜ਼ ਹੈ ਜੋ ਤੁਸੀਂ ਬਾਕੀ ਰੈਸਟੋਰੈਂਟਸ ਦੀ ਜਗ੍ਹਾ ਇੱਥੇ ਆਉਣਾ ਪ੍ਰੈਫਰ ਕਰਦੇ ਹੋ? ਓਕੇ, ਘਰ ਵਰਗਾ ਸਵਾਦ ਆ। ਬਾਕੀ ਤੁਸੀਂ ਮੋਸਟਲੀ ਦੇਖੋਗੇ ਰੈਸਟੋਰੈਂਟ 'ਚ ਨਾ ਮਸਾਲੇ ਦਾ ਫੂਡ ਜ਼ਿਆਦਾ ਵਾ, ਤੁਸੀਂ ਇੱਥੇ ਖਾ ਕੇ ਵੀ ਜਾਓਗੇ ਤੁਹਾਨੂੰ ਲੱਗੇਗਾ ਲਾਈਟ ਫੂਡ, ਜਿਵੇਂ ਘਰੇ ਬਹਿ ਕੇ ਰੋਟੀ ਖਾ ਲਈ ਹੈ ਤੁਸੀਂ, ਉਹ ਵਾਲਾ ਹਿਸਾਬ ਹੈ। ਤਾਂ ਕਰਕੇ ਮਜ਼ਦਾ ਕਹਿੰਦਾ ਕਸਟਮਰ ਅਗੇਨ ਘਰੇ ਭਾਵੇਂ ਰੋਟੀ ਨਾ ਬਣਾਓ, ਰੋਜ਼ ਭਾਵੇਂ ਇੱਥੇ ਆਓ, ਪਰ ਮਤਲਬ ਰੋਟੀ ਬਹੁਤ ਸਵਾਦ ਹੈ। ਸਾਗ ਸਭ ਤੋਂ ਵਧੀਆ ਇਹਨਾਂ ਦਾ, ਨਾਲ ਪਨੀਰ ਸਬਜ਼ੀ। ਮੈਨੂੰ ਪਤਾ ਇੱਥੇ ਦੀ ਸਪੈਸ਼ਲਿਟੀ ਸਾਗ ਤੇ ਛੋਲੇ ਮੇਰੇ ਪਰਸਨਲ ਫੇਵਰੇਟ ਨੇ। ਤੁਸੀਂ ਦੱਸੋ ਹਮੇਸ਼ਾ ਕੀ ਖਾਂਦੇ ਹੋ? ਮੈਂ ਪਹਿਲਾਂ ਤੁਹਾਡਾ ਨੰਬਰ ਦੱਸਦਾ, ਸਾਗ
ਤੇ ਦੂਜਾ ਆਪਣਾ ਸ਼ਾਹੀ ਬਟਰ ਚਿਕਨ ਇਹ ਮੈਂ ਵੈਜ ਹੀ ਆ ਚਿਕਨ ਵਾਲਾ ਇੱਧਰ ਅੱਛਾ ਚਿਕਨ ਵਾਲੇ ਮੇਰੇ ਵਰਗੇ ਹੋ ਤੁਸੀਂ ਹਾਂਜੀ ਹਾਂ ਹਾਂਜੀ ਸੋ ਮੈਂ ਪੁੱਛਣਾ ਚਾਹਾਂਗਾ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ ਇਹੀ ਹੈ ਵੀ ਆਓ ਸੇਵਾ ਦਾ ਮੌਕਾ ਦਿਓ ਇਹਨਾਂ ਨੂੰ ਤੇ ਟਰਾਈ ਕਰੋ ਫੂਡ ਨਵਾਂ ਯੂ ਫੀਲ ਦ ਡਿਫਰੈਂਸ ਦੈਟਸ ਇਟ ਥੈਂਕ ਯੂ ਭਾਈ ਥੈਂਕ ਯੂ ਵੈਰੀ ਮਚ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿਸੇ ਵੀ ਪੇੜ ਨੂੰ ਵੱਡੇ ਹੋਣ ਲਈ ਉਹਦੀ ਜੜ੍ਹਾਂ ਸਟਰੋਂਗ ਹੋਣੀਆਂ ਬਹੁਤ ਜ਼ਰੂਰੀ ਨੇ ਸੋ ਇਦਾਂ ਹੀ ਕਿਸੇ ਵੀ ਰੈਸਟੋਰੈਂਟ ਦੇ ਸਕਸੈਸਫੁਲ ਹੋਣ ਲਈ ਇਹ ਬਹੁਤ ਜ਼ਰੂਰੀ ਹੁੰਦਾ ਉੱਥੇ ਦੀ ਜੋ ਕਿਚਨ ਹੈ ਉਹ ਬਹੁਤ ਮਜ਼ਬੂਤ ਹੋਵੇ ਸੋ ਸਭ ਤੋਂ ਵੱਡਾ ਇੰਪੋਰਟੈਂਸ ਰੱਖਦੇ ਨੇ ਉੱਥੋਂ ਦੇ ਸ਼ੈਫਸ ਸੋ ਮੈਂ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਦੇ ਸ਼ੈਫਸ ਨਾਲ ਜੁੜ ਚੁੱਕਿਆ ਮੇਰੇ ਨਾਲ ਬਾਈ ਜੀ ਦਿਲਜੀਤ ਸਿੰਘ ਜੀ ਤੇ ਕ੍ਰਿਸ਼ਨ ਜੀ ਸੋ ਮੈਂ ਪੁੱਛਣਾ ਚਾਹੂੰਗਾ ਉਹਨਾਂ ਨੂੰ ਕਿ ਕਿੰਨੀ ਦੇਰ ਤੋਂ ਬਤੌਰ ਸ਼ੈਫ ਉਹ ਕੰਮ ਕਰਦੇ ਪਏ ਨੇ ਆਪਣੀ ਲਾਈਫ 'ਚ ਮੇਰਾ ਨਾਮ ਦਿਲਜੀਤ ਸਿੰਘ ਹੈ ਮੈਂ ਪਿਛਲੇ 10 ਸਾਲ ਤੋਂ ਕੁਕਿੰਗ ਦਾ ਕੰਮ ਹੀ ਕਰਦਾ ਆ ਰਿਹਾ ਮੈਂ 2015 ਦੇ ਵਿੱਚ ਅਮਰੀਕਾ ਆਇਆ ਸੀ ਔਰ ਅਰਟੀਸੀਆ ਤੋਂ ਸ਼ੁਰੂ ਕੀਤਾ ਸੀਗਾ I have the good experience of the Indian food and Indian tandoor items I will make too. The people like the oven every item. ठीक है जी जो गाहਕਾਂ ਨੂੰ ਪਸੰਦ ਹੈ ਮੇਰੀ ਮੈਂ ਜ਼ਿਆਦਾ ਤੰਦੂਰ ਦਾ ਕੰਮ ਕਰ ਰਿਹਾ ਤੰਦੂਰ ਦੀ ਹਰ ਆਈਟਮ ਜਿਹੜੀ ਹੈ ਮੈਂ ਉਹ ਬਣਾ ਰਿਹਾ ਔਰ ਗਾਹਕ ਮੈਨੂੰ ਬਹੁਤ ਵਧੀਆ ਗੁੱਡ ਵਿਸ਼ ਦਿੰਦੇ ਨੇ ਤੇ ਉਹ ਪਸੰਦ ਕਰਦੇ ਨੇ ਬਹੁਤ ਵਧੀਆ ਜੀ ਅੱਗੋਂ ਕੁਝ ਕੰਟੀਨਿਊ ਕਰਨਾ ਚਾਹੋਗੇ ਔਰ ਇਕੱਲਾ ਮੈਂ ਇਹ ਤੰਦੂਰ ਦਾ ਹੀ ਕੰਮ ਕਰਦਾ ਮੈਂ ਇਹਦੇ ਵਿੱਚ ਐਜ਼ ਹੈਡ ਸ਼ੈਫ ਵੀ ਕੰਮ ਕਰਦਾ ਆ ਰਿਹਾ ਪਿਛਲੇ ਬਤਾਓ ਲੇਕਿਨ ਮੈਂ ਆਪਣੀ ਏਜ ਨੂੰ ਥੋੜ੍ਹਾ ਜਿਹਾ ਦੇਖਦਾ ਹੋਇਆ ਮੈਂ ਹੁਣ ਕੰਮ ਆਪਣਾ ਘਟਾ ਕੇ ਤੰਦੂਰ ਵਾਲੇ ਪਾਸੇ ਆ ਗਿਆ ਕੰਮ ਭਾਵੇਂ ਤੰਦੂਰ ਦਾ ਬਹੁਤ ਹਾਰਡ ਹੈ ਪਰ ਆਈਟਮਾਂ ਬੜੀਆਂ ਈਜ਼ੀ ਲਾਉਣੀਆਂ ਮੇਰੇ ਵਾਸਤੇ ਐਕਸਪੀਰੀਅੰਸ ਕਰਕੇ ਹੈ ਅਤੇ ਮੈਂ ਉਹ ਨਾਲ ਕ੍ਰਿਸ਼ਨ ਜੀ ਮੇਰੇ ਸ਼ੈਫ ਨੇ ਅਤੇ ਮੈਂ ਇਹਨਾਂ ਦਾ ਸਾਥ ਉਹਨਾਂ ਨਾਲ ਦੇ ਰਿਹਾ ਅਸੀਂ ਰਲ ਕੇ ਕੰਮ ਕਰ ਰਹੇ ਹਾਂ ਔਰ ਸਾਨੂੰ ਇੱਥੋਂ ਦਾ ਬੜਾ ਵਧੀਆ ਹੁੰਗਾਰਾ ਮਿਲਦਾ ਹੈ ਕਸਟਮਰ ਸਾਨੂੰ ਬਹੁਤ ਪਸੰਦ ਕਰਦੇ ਨੇ ਅਸੀਂ ਕਸਟਮਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਬਲੈਸਿੰਗ ਦਿੰਦੇ ਹਾਂ ਕਿ ਸਾਨੂੰ ਇਹੋ ਜਿਹੇ ਕਸਟਮਰ ਮਿਲਣ ਜਿਨ੍ਹਾਂ ਤੋਂ ਸਾਨੂੰ ਪਿਆਰ ਮਿਲੇ ਅਸੀਂ ਵੱਧ ਚੜ੍ਹ ਕੰਮ ਕਰ ਸਕੀਏ ਜੀ ਬਿਲਕੁਲ ਸਹੀ ਗੱਲ ਬਹੁਤ ਧੰਨਵਾਦ ਦਿਲਜੀਤ ਜੀ ਮੇਰੇ ਨਾਲ ਕ੍ਰਿਸ਼ਨ ਜੀ ਵੀ ਨੇ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਕਿਚਨ ਵਿੱਚ ਕੰਮ ਕਰਦੇ ਹੋਏ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ ਕਿਚਨ ਵਿੱਚ ਕੰਮ ਕਰਨਾ ਸਭ ਤੋਂ ਪਹਿਲੀ ਗੱਲ ਹਾਈਜੀਨ ਬਹੁਤ ਹੋਣਾ ਜ਼ਰੂਰੀ ਠੀਕ ਹੈ ਜੀ ਤੇ ਦਿਲੋਂ ਕੋਈ ਵੀ ਤੁਸੀਂ ਆਪਣੀ ਚੀਜ਼ ਬਣਾਉਂਦੇ ਹੋ ਉਹ ਪ੍ਰੈਜੈਂਟੇਸ਼ਨ ਉਹਦੀ ਵਧੀਆ ਕਰਦੇ ਹੋ ਹੈ ਨਾ ਗਾਹਕ ਆਟੋਮੈਟਿਕਲੀ ਖੁਸ਼ ਹੁੰਦਾ ਹੈ ਜਦੋਂ ਦਿਲੋਂ ਬਣਾਇਆ ਹੋਇਆ ਖਾਣਾ ਕੋਈ ਖਾ ਕੇ ਤੁਹਾਡੀ ਐਪਰੀਸ਼ੀਏਟ ਕਰਦਾ ਤੁਹਾਨੂੰ ਤੇ ਤੁਹਾਨੂੰ ਉਹਦੇ ਲਈ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਇਨਕਰੇਜਮੈਂਟ ਮਿਲਦੀ ਆ ਵੀ ਤੁਸੀਂ ਹੋਰ ਵਧੀਆ ਕਰੋ ਠੀਕ ਹੈ ਜੀ ਤੇ ਮੈਂ ਇੰਡੀਅਨ ਕਰੀ ਸ਼ੈਫ ਹੈਗਾ ਆ ਤੇ ਮੈਂ ਕਾਫੀ ਸਾਲਾਂ ਤੋਂ ਇਹ ਕੰਮ ਕਰ ਰਿਹਾ ਹੈਗਾ ਆ ਠੀਕ ਹੈ ਜੀ ਤੇ ਵੈਜ ਨੌਨ ਵੈਜ ਐਵਰੀਥਿੰਗ ਦਿਲੋਂ ਬਹੁਤ ਵਧੀਆ ਬਣਾਉਣਾ ਸਾਰੇ ਐਪਰੀਸ਼ੀਏਟ ਕਰਦੇ ਸੋ ਮੈਂ ਦੇਖ ਰਿਹਾ ਇੱਥੇ ਦੇ ਸਾਰੇ ਕਸਟਮਰਸ ਬਣਾਏ ਹੋਏ ਖਾਣੇ ਦੀ ਤਾਰੀਫ ਸ਼ੈਫਸ ਨੂੰ ਪਰਸਨਲੀ ਦਿੰਦੇ ਨੇ ਤੇ ਮੈਂ ਪਿੱਛੇ ਹੀ ਗੱਲ ਕਰਦਾ ਪਿਆ ਸੀ ਆਪਣੇ ਇੱਕ ਹੋਰ ਕਸਟਮਰ ਨਾਲ ਜੋ ਕਿ ਮੈਨੂੰ ਦੱਸ ਰਹੇ ਸੀ ਕਿ ਇੱਥੇ ਹਾਈਜੀਨ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ ਸੋ ਕ੍ਰਿਸ਼ਨ ਜੀ ਨੇ ਮੈਨੂੰ ਕੁਝ ਗੱਲਾਂ ਦੱਸੀਆਂ ਸੀ ਮੈਂ ਚਾਹੁੰਦਾ ਕਿ ਉਹ ਆਪਣੇ ਵਿਊਅਰਸ ਨੂੰ ਵੀ ਇੱਕ ਵਾਰ ਫਿਰ ਤੋਂ ਦੱਸਣ ਹਾਈਜੀਨ ਦਾ ਕਿੱਦਾਂ ਮੇਨਟੇਨ ਰੱਖਣਾ ਚਾਹੀਦਾ ਹੈ ਐਜ਼ ਅ ਸ਼ੈਫ ਸਭ ਤੋਂ ਪਹਿਲਾਂ ਜੀ ਕਿਚਨ 'ਚ ਐਂਟਰੀ ਕਰਦੇ ਹੀ ਤੁਹਾਨੂੰ ਆਪਣੇ ਹੱਥ ਵਾਸ਼ ਕਰਨੇ ਬਹੁਤ ਜ਼ਰੂਰੀ ਹੈ ਗਲਵਸ ਪਾਣੇ ਚਾਹੀਦੇ ਆ ਠੀਕ ਹੈ ਜੀ ਜੇ ਤੁਸੀਂ ਆਪਣੇ ਪਰਸਨਲੀ ਹਾਈਜੀਨਿਕ ਹੋ ਤੁਸੀਂ ਆਪਣੇ ਫੂਡ ਨੂੰ ਹਾਈਜੀਨਿਕ ਕਰ ਸਕਦੇ ਹੋ ਠੀਕ ਹੈ ਜੀ ਤੇ ਮੈਂ ਤਾਂ ਇਹੀ ਕਹੂੰਗਾ ਤੁਸੀਂ ਪਰਸਨਲ ਔਰ ਹਾਈਜੀਨਿਕ ਫੂਡ ਬਣਾਓਗੇ ਆਟੋਮੈਟਿਕਲੀ ਉਹ ਤੁਹਾਡੇ ਗਾਹਕ ਖਾ ਕੇ ਪਸੰਦ ਹੋਣਗੇ ਤੰਦਰੁਸਤ ਜੀ ਕਿੱਦਾਂ ਦਾ ਮਹਿਸੂਸ ਹੁੰਦਾ ਦਿਲਜੀਤ ਜੀ ਜਦੋਂ ਗਾਹਕ ਆਪਣੇ ਕਸਟਮਰ ਖਾਣਾ ਖਾ ਕੇ ਪਰਸਨਲੀ ਐਪਰੀਸ਼ੀਏਟ ਕਰਦੇ ਨੇ ਆ ਕੇ ਸਾਨੂੰ ਬੜਾ ਚੰਗਾ ਲੱਗਦਾ ਹੈ ਜੀ ਸਾਡੇ ਹੌਸਲੇ ਬੁਲੰਦ ਹੁੰਦੇ ਆ ਅਸੀਂ ਹੋਰ ਉਸ ਤੋਂ ਵਧੀਆ ਖਾਣਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ ਸੋ ਉਮੀਦ ਕਰਦੇ ਹਾਂ ਕਿ ਐਸਾ ਹੀ ਤਰ੍ਹਾਂ ਹੌਸਲੇ ਬੁਲੰਦ ਰਹਿਣ ਤੇ ਦਿਲਜੀਤ ਜੀ ਕ੍ਰਿਸ਼ਨ ਜੀ ਨਿਊ ਦਿੱਲੀ ਸਵੀਟਸ ਐਂਡ ਸਨੈਕਸ ਟੀਮ ਨਾਲ ਜੁੜੇ ਰਹਿਣ ਤੇ ਅੱਗੇ ਵਧਦੇ ਰਹਿਣ ਧੰਨਵਾਦ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਵੈਰੀ ਮਚ ਥੈਂਕ ਯੂ ਜੀ ਲਓ ਜੀ ਜੁੜ ਚੁੱਕੇ ਇੱਕ ਹੋਰ ਨਵੇਂ ਕਸਟਮਰ ਤੇ ਇੱਕ ਹੋਰ ਨਵੀਂ ਕਹਾਣੀ ਸੋ ਮੇਰੇ ਨਾਲ ਨੇ ਮਾਲਤੀ ਜੀ ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਕਿੱਦਾਂ ਮਹਿਸੂਸ ਹੋ ਰਿਹਾ ਅੱਜ वाओ बहुत अच्छा लग रहा है थे आके और
दीदी होना तो मैं काफ़ी टाइम तो जानती हूँ, सो दे आर वेरी स्वीट, वेरी फ्रेंडली, बहुत ही अच्छे लोग ने, एंड आई एम वेरी हैप्पी कि उन्होंने रेस्टोरेंट अपना खोलिया। ਐਂਡ ਸਿੰਸ ਤੁਸੀਂ ਦੱਸਿਆ ਕਿ ਤੁਸੀਂ ਬਹੁਤ ਪਹਿਲਾਂ ਤੋਂ ਜਾਣਦੇ ਹੋ ਦੀਦੀ ਹੋਰਾਂ ਨੂੰ, ਸੋ ਮੈਨੂੰ ਲੱਗਦਾ ਕਿ ਤੁਸੀਂ ਫੈਮਿਲੀ ਨੂੰ ਲੈ ਕੇ ਇੱਥੇ ਹੀ ਹਮੇਸ਼ਾ ਡਿਨਰ ਕਰਨ ਆਉਣਾ। ਵਾਟ ਡੂ ਯੂ ਥਿੰਕ ਅਬਾਊਟ ਇਟ? Well, always मैं उन्होंने प्रॉमिस किया हुआ है, मैं क्या the day you open this restaurant I'm going to be bringing a lot of people here। ते उन्होंने वैसे भी बहुत ही अच्छे, दिल तो भी अच्छे, और of course like God भी उन्होंने नाल है हमेशा, सो हमेशा की बोला मैं, परमात्मा हमेशा उन्होंने नाल है, और ਜਿਹੜਾ ਇਨਸਾਨ ਦਿਲ ਤੋਂ ਅੱਛਾ ਹੋਏ ਨਾ ਉਹਦੇ ਨਾਲ ਹੁੰਦਾ ਹੀ ਅੱਛਾ ਹੈ। ਐਗਜ਼ੈਕਟਲੀ, ਤੁਸੀਂ ਬਹੁਤ ਸਹੀ ਗੱਲ ਕਹੀ। ਹੁਣ ਜੇ ਫੂਡ ਦੀ ਗੱਲ ਕਰੀਏ, ਤੁਸੀਂ ਅੱਜ ਬਫੇ ਟਰਾਈ ਕੀਤਾ, ਸੋ ਵਾਟ ਡੂ ਯੂ ਥਿੰਕ, ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਪਸੰਦ ਆਈ? Honestly speaking, everything was good. I loved everything. And then talking about chole. That was my favorite. Oh my god. ਮੈਨੂੰ ਬਹੁਤ ਸਾਰੇ ਕਸਟਮਰਸ ਨੇ ਪਹਿਲਾਂ ਵੀ ਦੱਸਿਆ ਕਿ ਛੋਲੇ ਸਪੈਸ਼ਲਿਟੀ ਹੈ ਇੱਥੇ ਦੀ, ਮੇਰੀ ਪਰਸਨਲ ਫੇਵਰਿਟ ਸੀ। ਸੋ ਮੈਂ ਆਪਣੇ ਭਾਜੀ ਨਾਲ ਗੱਲ ਕਰ ਰਿਹਾ ਸੀ, ਛੋਲੇ ਉਹਨਾਂ ਨੇ ਵੀ ਟਰਾਈ ਕੀਤੇ, ਉਹਨਾਂ ਨੂੰ ਵੀ ਬਹੁਤ ਪਸੰਦ ਆਏ। I loved it. ਸੋ ਆਈ ਬਲੀਵ ਮੈਂ ਵੈਸੇ ਗਾਰਲਿਕ ਨਾਨ ਬਹੁਤ ਜ਼ਿਆਦਾ ਪਸੰਦ ਕਰਦਾ ਹਾਂ, ਸੋ ਆਈ ਬਲੀਵ ਦੈਟ ਮੈਂ ਜਿੰਨੇ ਵਾਰੀ ਵੀ ਇੱਥੇ ਆਇਆ, ਇਟ ਵਾਸ ਸੋ ਗੁੱਡ ਐਕਸਪੀਰੀਅੰਸ। ਸੋ ਵਾਟ ਐਲਸ, ਤੁਸੀਂ ਕਸਟਮਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ? Well, I just want you to come here, enjoy the food, and they are really sweet, very friendly, very good heart people. They ਜਦੋਂ ਵੀ ਤੁਸੀਂ ਆਓਗੇ, they will do like a warm welcome, or just come and try the food here. ਸੋ ਮੈਂ ਇੱਥੇ ਸ਼ੂਟ ਕਰ ਰਿਹਾ ਸੀ, ਮੈਂ ਬਾਕੀ ਕਸਟਮਰਸ ਨਾਲ ਗੱਲ ਕਰ ਰਿਹਾ ਸੀ, ਸੋ ਮੈਂ ਦੇਖਿਆ ਮੇਰੇ ਨਾਲ ਬਾਪੂ ਜੀ ਜੁੜੇ ਨੇ ਤੇ ਉਹ ਬੈਠੇ ਫੂਡ ਇੰਜੋਏ ਕਰ ਰਹੇ ਸੀ। ਸੋ ਮੈਂ ਗੱਲਬਾਤ ਕਰਨਾ ਚਾਹੂੰਗਾ, ਤਾਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਕਿੱਦਾਂ ਮਹਿਸੂਸ ਹੋ ਰਿਹਾ, ਤੁਸੀਂ ਗ੍ਰੈਂਡ ਓਪਨਿੰਗ ਤੇ ਪਹੁੰਚੇ ਹੋ ਜੀ? ਬਹੁਤ ਵਧੀਆ ਲੱਗਿਆ। ਬੇਟੇ ਦਾ ਦੋਸਤ ਹੈ, ਅੱਛਾ ਜੀ, ਇਹਨਾਂ ਦਾ ਪ੍ਰੋਗਰਾਮ ਹੈ, ਤੇ ਕੋਈ 3 ਕੁ ਮਹੀਨੇ ਸਾਨੂੰ ਆਏ ਨੂੰ ਹੋਏ ਨੇ। ਠੀਕ ਹੈ ਜੀ, ਇੱਥੇ ਪਹੁੰਚੇ ਤੇ ਉਹ ਅੱਜ ਫਿਰ ਪ੍ਰੋਗਰਾਮ ਸੀ, ਮੁੰਡਾ ਸਾਨੂੰ 2-3 ਵਾਰੀ ਮਿਲਿਆ ਵੀ, ਬੇਟੇ ਦਾ ਦੋਸਤ, ਤੇ ਬਹੁਤ ਵਧੀਆ ਲੱਗਿਆ ਪ੍ਰੋਗਰਾਮ, ਬਹੁਤ ਵਧੀਆ ਲੱਗਿਆ। ਠੀਕ ਹੈ ਜੀ, ਹਾਂਜੀ। ਸੋ ਬਾਪੂ ਜੀ ਇੱਕ ਵਾਰੀ ਨਾਮ ਜ਼ਰੂਰ ਦੱਸੋਗੇ ਦਰਸ਼ਕਾਂ ਨੂੰ? ਹਾਂਜੀ, ਮੇਰਾ ਭਗਵਾਨ ਸਿੰਘ ਸੰਧੂ। ਤੇ ਉਹਨਾਂ ਨੇ ਦੱਸਿਆ ਕਿ 3 ਮਹੀਨੇ ਹੋਏ ਨੇ ਉਹਨਾਂ ਨੂੰ ਇੱਥੇ ਆਏ, ਸੋ ਤੁਸੀਂ ਬਾਕੀ ਰੈਸਟੋਰੈਂਟ ਵੀ ਪੱਕਾ ਟਰਾਈ ਕੀਤੇ ਹੋਣੇ? ਹਾਂਜੀ। ਤੇ ਤੁਹਾਨੂੰ ਇੱਥੇ ਕੀ ਚੀਜ਼ ਖਾਸ ਲੱਗੀ ਜੋ ਤੁਹਾਨੂੰ ਬਾਕੀ ਜਗ੍ਹਾ ਇੱਥੇ ਨਾ ਵਧੀਆ ਲੱਗਿਆ, ਸਾਫ ਸੁਥਰਾ, ਤੇ ਖਾਣਾ ਬਹੁਤ ਵਧੀਆ, ਖਾਣਾ ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਸੋ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਅੱਜ ਬਫੇ ਮੌਜੂਦ ਹੈ ਇੱਥੇ, ਤੁਹਾਨੂੰ ਕੀ ਚੀਜ਼ ਸਭ ਤੋਂ ਜ਼ਿਆਦਾ ਪਸੰਦ ਆਈ? ਸਾਨੂੰ ਵਧੀਆ ਰੌਣਕ ਮੇਲਾ ਵਧੀਆ ਲੱਗਿਆ, ਤੇ ਬਾਕੀ ਸਿਟਿੰਗ ਸ਼ੂਟਿੰਗ ਵਧੀਆ ਲੱਗੀ ਸਾਰੀ। ਬਹੁਤ ਵਧੀਆ, ਬਹੁਤ ਵਧੀਆ। ਖਾਣੇ 'ਚ ਤੁਹਾਨੂੰ ਕੀ ਪਸੰਦ ਆਇਆ ਇੱਥੇ? ਖਾਣੇ 'ਚ 2-3 ਆਈਟਮਾਂ, ਮੈਂ ਵੈਜ ਦਾ ਹੈ ਨਹੀਂ, ਨੌਨ ਵੈਜ ਆਪਾਂ ਨਹੀਂ ਹੈਗੇ, ਤੇ ਬਹੁਤ ਵਧੀਆ ਸਬਜ਼ੀਆਂ ਬਹੁਤ ਵਧੀਆ ਲੱਗੀਆਂ ਨੇ, ਤੇ ਠੀਕ ਵਧੀਆ ਲੱਗਿਆ। ਬਹੁਤ ਬਹੁਤ ਸਹੀ ਗੱਲ। ਸੋ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੂੰਗਾ ਕਿ ਆਪਣੇ ਨਾਲ ਬਹੁਤ ਸਾਰੇ ਦਰਸ਼ਕ ਇਸ ਮੌਕੇ ਜੁੜੇ ਹੋਏ ਨੇ, ਕੁਝ ਕਹਿਣਾ ਚਾਹੋਗੇ, ਕੁਝ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ? ਮੈਂ ਮੈਸੇਜ ਦੇਣਾ ਚਾਹੁੰਦਾ ਵੀ ਦੇਖੋ ਜਿਹੜਾ ਪ੍ਰੋਗਰਾਮ ਬਣਿਆ ਇੱਥੇ ਵਧੀਆ ਹੈ, ਵੀ ਸਾਰੇ ਆ ਕੇ ਅਟੈਂਡ ਕਰਨ, ਅੱਗੇ ਜਿਹੜਾ ਪ੍ਰੋਗਰਾਮ ਹੋਵੇ ਇੱਥੇ ਆ ਕੇ ਪ੍ਰੋਗਰਾਮ ਰੱਖੇ, ਤੇ ਵਧੀਆ ਪ੍ਰੋਗਰਾਮ ਲੱਗੇ, ਵਧੀਆ। ਆਪਣੀ ਕਮਿਊਨਿਟੀ ਜਿਵੇਂ ਪੰਜਾਬੀ ਕਮਿਊਨਿਟੀ ਦੇਖਿਆ ਆਪਾਂ, ਕੈਲੀਫੋਰਨੀਆ ਵਿੱਚ ਪੰਜਾਬੀ ਕਮਿਊਨਿਟੀ ਬਹੁਤ ਘੱਟ ਹੈ, ਸੋ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਇੱਕ ਦੂਜੇ ਨਾਲ ਜੁੜਨ ਦੀ ਲੋੜ ਹੈ, ਸਾਰੇ ਨਵੇਂ ਬਿਜ਼ਨਸ ਨੂੰ ਸਪੋਰਟ ਕਰਨ ਦੀ ਲੋੜ ਹੈ। ਕੀ ਕਹਿਣਾ ਚਾਹੋਗੇ? ਬਹੁਤ ਜ਼ਰੂਰੀ ਹੈ ਜੀ। ਦੇਖੋ ਆਪਣੇ ਬੰਦਿਆਂ ਦੇ ਖਾਣੇ ਦਾ ਵੀ ਪਤਾ ਹੁੰਦਾ, ਆਪਣਾ ਕਿਹੜਾ ਖਾਣਾ ਬਣਾਉਣਾ ਹੈ, ਉਹ ਬੰਦੇ ਪਸੰਦ ਵੀ ਕਰਦੇ ਆ ਜੀ। ਇਹ ਪੰਜਾਬੀ ਬੰਦਾ ਜਿਹੜਾ ਉਹਨੂੰ ਪਤਾ ਵੀ ਕੀ ਲੋਕਾਂ ਦੀ ਡਿਮਾਂਡ ਹੈ, ਕੀ ਲੋਕ ਚਾਹੁੰਦੇ ਆ, ਉਹ ਹਿਸਾਬ ਬੇਸ ਤੇ ਬੰਦੇ ਬਣਾਉਂਦੇ ਆ। ਬਿਲਕੁਲ ਸਹੀ। ਹਾਂ ਜੀ, ਮੈਂ ਖੁਦ ਖਾਣਾ ਖਾਧਾ ਤੇ ਮੈਨੂੰ ਬਹੁਤ ਸਹੀ ਲੱਗਾ, ਬਹੁਤ ਟੇਸਟੀ, ਵਧੀਆ, ਬਹੁਤ ਵਧੀਆ ਲੱਗਿਆ, ਬਹੁਤ ਫਸਟ ਕਲਾਸ ਹੈ। ਤੇ ਇਹ ਬੇਟੇ ਦਾ ਦੋਸਤ ਹੈ, ਸਾਨੂੰ 2-3 ਵਾਰ ਮਿਲੇ ਵੀ ਨਹੀਂ, ਇਕੱਠੇ ਮਤਲਬ ਟਰੱਕਿੰਗ ਮੇਰਾ ਇਕੱਠੇ ਨਾਲ ਕਰਦੇ ਨੇ, ਤੇ ਹਾਂ ਬਹੁਤ ਵਧੀਆ, ਇਹਦਾ ਨੇਚਰ ਵੀ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ ਜਜਾ। ਬਹੁਤ ਬਹੁਤ ਧੰਨਵਾਦ। ਸੋ ਇਸੇ ਨਾਲ ਹੀ ਧੰਨਵਾਦ ਬਾਪੂ ਜੀ ਤੁਹਾਡਾ ਬਹੁਤ ਬਹੁਤ। ਸੋ ਇੰਜੋਏ ਕਰੋ ਤੁਸੀਂ ਫੂਡ ਦਾ ਆਨੰਦ ਮਾਣੋ। ਥੈਂਕ ਯੂ ਜੀ।